ਵਾਹਿਗੁਰੂ ਜੀ ਕੀ ਫਤਿਹ। ਸਿੱਖ ਚੈਨਲ 7 6 8 ਦੇਖ ਰਹੇ ਸਭ ਦਰਸ਼ਕ ਹਾਜ਼ਰੀਨ ਤੇ ਨਾਜ਼ਰੀਨ, ਵੈਲਕਮ, ਸਵਾਗਤਮ, ਖੁਸ਼ ਆਮਦੀਦ ਜੀਆਂ ਨੂੰ, ਸਦਕਿਆਂ ਨੂੰ। ਮੈਂ ਵਾਰੀ ਮੈਂ ਬਲਿਹਾਰ, ਸਾਲ 2024 ਅਪ੍ਰੈਲ ਮਹੀਨੇ ਦੀ 24 ਤਰੀਕ ਤੇ ਦੇਸੀ ਮਹੀਨਾ ਵੈਸਾਖ ਅੱਜ ਸੁੱਖ ਨਾਲ 12 ਦਿਨ ਚਲਾ ਗਿਆ। ਪ੍ਰੋਗਰਾਮ ਵੋਇਸ ਆਫ ਯਾਰਕਸ਼ਾਇਰ ਲੈ ਕੇ ਹਾਜ਼ਰ ਤੁਹਾਡਾ ਆਪਣਾ ਪ੍ਰੈਜੈਂਟਰ ਦੋਸਤ ਮਾਸਟਰ ਬਰਿੰਦਰ ਸਿੰਘ ਜ਼ਖਮੀ। ਛਾਂਟਿਆ ਨਹਿਰੂ ਨੇ ਅੰਬੇਡਕਰ, ਅਨਮੋਲ ਗਿਆਨ ਦਾ ਹੈ ਭੰਡਾਰ, ਫਕੀਰਾਂ ਦੇ ਘਰ ਆਇਆ ਬਾਦਸ਼ਾਹ, ਨਾਲ ਜੋੜਦਾ ਕਰ ਇਕਰਾਰ। ਇਹ ਛੋਟੀ ਜਿਹੀ ਗੱਲ ਨਹੀਂ ਸੀ, ਰਲ ਕੇ ਲਈ ਕੌਮ ਦੀ ਸਾਰ, ਮੁਸ਼ਕਲਾਂ ਹੱਲ ਕੀਤੀਆਂ ਜ਼ਖਮੀ, ਵੈਰੀ ਨੂੰ ਮਾਰੀ ਕਲਮੀ ਮਾਰ। ਛਾਂਟਿਆ ਨਹਿਰੂ ਨੇ ਅੰਬੇਡਕਰ, ਅਨਮੋਲ ਗਿਆਨ ਦਾ ਹੈ ਭੰਡਾਰ, ਫਕੀਰਾਂ ਦੇ ਘਰ ਆਇਆ ਬਾਦਸ਼ਾਹ, ਨਾਲ ਜੋੜੇ ਕਰ ਇਕਰਾਰ। ਇਹ ਛੋਟੀ ਜਿਹੀ ਗੱਲ ਨਹੀਂ ਸੀ, ਰਲ ਕੇ ਲਈ ਕੌਮ ਦੀ ਸਾਰ, ਮੁਸ਼ਕਲਾਂ ਹੱਲ ਕੀਤੀਆਂ, ਵੈਰੀ ਨੂੰ ਮਾਰੀ ਕਲਮੀ ਮਾਰ। ਸਿੱਖ ਚੈਨਲ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਰਣੀ ਨਮਸਕਾਰ, ਸਲਾਮ ਆਦਾਬ। ਸਤਲੁਜ, ਬਿਆਸ, ਸੁਰਾਵੀ, ਚਨਾਬ ਤੇ ਜੇਹਲਮ ਦੇ ਵਸਨੀਕ, ਬਹਾਦਰ ਯੋਧੇ, ਸੰਤ, ਸਿਪਾਹੀ ਤੇ ਭਜਨੀਕ, ਉਲ ਆਲਮ ਦੇ ਪੰਜਾਬੀਆਂ ਨੂੰ ਇੱਕ ਵਾਰੀ ਫੇਰ ਸਿੱਖ ਚੈਨਲ ਤੇ ਜੀਆਂ ਨੂੰ ਕਹਿੰਦਿਆਂ ਸਾਨੂੰ ਬੇਹੱਦ ਖੁਸ਼ੀ ਹੋ ਰਹੀ ਹੈ ਜੀ। ਆਓ ਜੀ, ਫਿਰ ਅੱਜ ਦਾ ਹਫ਼ਤਾਵਾਰੀ ਪ੍ਰੋਗਰਾਮ, ਪਰਿਵਾਰਕ ਪ੍ਰੋਗਰਾਮ ਵੋਇਸ ਆਫ ਯਾਰਕਸ਼ਾਇਰ ਸ਼ੁਰੂ ਕਰੀਏ। ਸਾਡੇ ਸੰਗੀ ਬੀਬੀ ਸੁਰਿੰਦਰ ਕੌਰ ਗਿੱਲ ਅਤੇ ਟੈਕਨੀਕਲ ਟੀਮ ਵੱਲੋਂ ਸਾਡੇ ਸੰਗੀ ਹਾਜ਼ਰ ਹਨ। ਗੁਰਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਚੈਨਲ ਦੇ ਪਿਆਰੇ ਦਰਸ਼ਕੋ, ਸੋਚਦੇ ਹੋਵੋਗੇ ਅੱਜ ਦਾ ਮਜ਼ਮੂਨ, ਅੱਜ ਦਾ ਟੌਪਿਕ, ਅੱਜ ਦਾ ਅਨਵਾਨ। ਇਸ ਹਫ਼ਤੇ ਅਸੀਂ ਸਿੱਖ ਚੈਨਲ ਤੋਂ ਆਜ਼ਾਦ ਭਾਰਤ ਦਾ ਸੰਵਿਧਾਨ ਲਿਖਣ ਵਾਲੇ ਮਹਾਨ ਫਿਲੋਸਫਰ ਸਾਹਿਬੇ ਦਿਮਾਗ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮਦਿਨ ਮਨਾ ਰਹੇ ਹਾਂ। ਇੰਡੀਆ ਵਿੱਚ ਮਹਾਰਾਸ਼ਟਰ ਪ੍ਰਾਂਤ ਦੇ ਜ਼ਿਲ੍ਹਾ ਰਤਨਾਗਿਰੀ ਵਿੱਚ ਇੱਕ ਪਿੰਡ ਹੈ ਜਿਹਦਾ ਨਾਂ ਹੈ ਅੰਬਾਬੜੀ। ਡਾਕਟਰ ਭੀਮ ਰਾਓ ਅੰਬੇਡਕਰ ਦੇ ਵੱਡੇ ਵਡੇਰੇ ਬਜ਼ੁਰਗ ਇਸੇ ਪਿੰਡ ਦੇ ਵਾਸੂ ਸਨ, ਵਸਨੀਕ ਸਨ। ਇੱਕ ਸੰਸਕ੍ਰਿਤ ਸਕਾਲਰ ਦਾ ਕਹਿਣਾ ਹੈ, ਮਹਾਰ ਅਤੇ ਰਾਸ਼ਟਰ ਦੋਹਾਂ ਸ਼ਬਦਾਂ ਦਾ ਸੰਧੀ ਸਮਾਸ ਕਰਕੇ ਇੱਕ ਨਵਾਂ ਸ਼ਬਦ ਮਹਾਰ ਰਾਸ਼ਟਰ ਤੋਂ ਮਹਾਰਾਸ਼ਟਰ ਬਣਿਆ, ਜੋ ਬਾਅਦ ਵਿੱਚ ਇਸ ਪ੍ਰਾਂਤ ਯਾਨੀ ਸੂਬੇ ਦਾ ਨਾਂ ਮਸ਼ਹੂਰ ਹੋਇਆ। ਯਾਦ ਰਹੇ, ਡਾਕਟਰ ਭੀਮ ਰਾਓ ਅੰਬੇਡਕਰ ਦਾ ਜੋ ਪਰਿਵਾਰ ਸੀ ਉਹ ਮਹਾਰ ਜਾਤੀ ਦੇ ਨਾਲ ਸੰਬੰਧ ਰੱਖਦੀ। ਮਹਾਰ ਜਾਤੀ ਇਸ ਇਲਾਕੇ ਵਿੱਚ ਬਹੁ ਗਿਣਤੀ ਵਿੱਚ ਸੀ, ਜੰਗਜੂ ਸੀ, ਲੜਾਕੂ ਸੀ, ਬਹਾਦਰ ਸੀ। ਫਿਰ ਗਾਹਾਂ ਕਈ ਕਿਤਾਬਾਂ ਦੇ ਲੇਖਕ ਡਾਕਟਰ ਭੀਮ ਰਾਓ ਅੰਬੇਡਕਰ ਆਪਣੀ ਹਿੰਦੀ ਕਿਤਾਬ ਅਛੂਤ ਕੌਣ ਔਰ ਕੈਸੇ ਵਿੱਚ ਲਿਖਦੇ ਹਨ, ਮਹਾਰ ਜਾਤੀ ਪ੍ਰਾਚੀਨ ਕਾਲ ਮੇਂ ਨਾਗ ਜਾਤੀ ਕੀ ਵੰਸ਼ ਹੈ, ਜੋ ਨਾਗੋ ਕੀ ਪੂਜਾ ਕਰਤੇ ਥੇ। ਇਹ ਜਾਤੀ ਬੜੀ ਲੜਾਕੂ ਔਰ ਬਹਾਦਰ ਥੀ। ਇਸ ਜਾਤੀ ਕੇ ਲੋਕ
अपनी बहादुरी की बदौलत सारे भारतवर्ष में फैल गए थे। डॉक्टर भीमराव ने जिंदगी विच महान संघर्ष करके अपनी शख्सियत नूं 16 आने संपूर्ण किया। बचपन विच मलूक ते मस्कीन दिसण वाले बारीक बीन बुद्धि वाले भीमराव ने पढ़ाई विच इतनी सख्त मुशक्कत कीती, मेहनत कीती कि जमीन तो उठ के अंबरां नूं छू गया, गगना नूं चुम गया। अज सारी दुनिया विच उहदा नाम मशहूर मारूफ है, जादू ओ जो सिर चढ़ बोले। अखाण मुताबक भीम ने ओ मुअज्जा कीता, करिश्मा कीता, मिरेकल कर दिखाया कि दुनिया हैरान रह गई। कमाल दी गल, जिहदे बाप दादा नूं स्कूल विच पढ़न दी समाज आग्या नहीं सी दिंदा, उस भीमराव ने आजाद हिंदुस्तान दा संविधान कॉन्स्टिट्यूशन लिख के लासानी मिसाल कायम उदायम कर दिती। भीम ने मामूली जे परिवार विचों उठ के ओ आजीम मरतबा हासिल किया, ऐसा रोल मॉडल बनिया जिसकी होर दूसरी मिसाल सारी दुनिया विच किते ने। भाई वाह, भीमराव ने कोलंबिया यूनिवर्सिटी तो PhD, लंडन स्कूल ऑफ इकनोमिक तो DSC, ग्रेजिन लंडन तो बार एट लॉ दिया डिग्रियां प्राप्त कीतियां। समा, मौसम अते हालात सरकमस्टेंसेस बदलते रहते हैं, इस करके पढ़े लिखे इंसान नूं भी हालात अनुसार बदलना चाहिए। हिंदुस्तान का इतिहास पढ़िए, डॉक्टर भीमराव अंबेडकर ने सदियों तो लिताड़े गए दलित भाईचारे अते पछड़ियां श्रेणियों के लोगों वास्ते अपनी सुनहरी कलम दे नाल भारत का संविधान लिखण वर्गे ओ महान कारनामे किते जो कई समाजिक संस्थावां भी नहीं कर सकदियां। भीमराव गली बाती नहीं सगों हत्थी काम करन विच यकीन रखदा सी, जिवें जन गण मन राष्ट्रीय गीत लिखण वाले रविंद्रनाथ टैगोर अपने मापियां दी 14वीं औलाद सी। बिल्कुल इसे तरह सूबेदार राम जी अते श्रीमती भीमा बाई सकपाल दा 14वां बच्चा 14वीं दा चन भीमराव सी, जिहदा जन्म 14 अप्रैल सन 1891 विच मध्य प्रदेश दी महू छौणी कैंट विच होया। 6 साल दी उम्र विच मां दी मौत होण कारण भीमराव दा पालन पोषण उहदी भुआ मीराबाई ने कीता, जो बाद विच डॉक्टर भीमराव अंबेडकर दे नाल नाल कुल दुनिया विच मशहूर होया। भीमराव दे पिता जी सूबेदार राम जी सकपाल अंग्रेजी फौज विच मिलिट्री नॉर्मल स्कूल दे हैडमास्टर सन। पिता जो भरावो तालीम दा दूर मुश्किलां होवण सारियां, सफलता तां ही कदम चुमेगी जे हिम्मतां दिखाओ करारी, रस्ता छट जावेगा दुश्मन जदों खिच खिच तेगा मारियां, एक मुठ जे हो जाओगे जख्मी जित जावोगे बाजियां हारियां। 5 साल दी उम्र विच भीमराव अते वड्डे भरा आनंद राव नूं कस्बा डापोली विच स्कूल विच दाखिल करवाया गया। फिर सूबेदार राम जी नूं सतारा दे सैनिक दफ्तर विच नौकरी मिल गई। नवा
ਅੰਮ੍ਰਿਤਸਰ ਵਿੱਚ ਇੱਥੇ ਭੀਮ ਰਾਓ ਵੱਡੇ ਭਰਾ ਆਨੰਦ ਰਾਓ ਦੇ ਨਾਲ ਗੌਰਮੈਂਟ ਹਾਈ ਸਕੂਲ ਸਤਾਰਾ ਵਿੱਚ ਜਾਣ ਲੱਗਾ। ਹਾਈ ਸਕੂਲ ਦੀ ਪੜ੍ਹਾਈ ਦੇ ਦੌਰਾਨ ਪਹਿਲੀ ਵਾਰ ਭੀਮ ਨੂੰ ਦਿਲੀ ਅਹਿਸਾਸ ਅਤੇ ਕੌੜਾ ਤਜਰਬਾ ਹੋਇਆ ਕਿ ਉਹ ਅਛੂਤ ਹੈ ਅਤੇ ਅਛੂਤ ਹੋਣਾ ਕਿੰਨੀ ਬਦਕਿਸਮਤੀ ਅਤੇ ਪਾਪ ਹੈ। ਭੀਮ ਜੀ ਆਪਣੇ ਬਚਪਨ ਦੀ ਹੱਡਬੀਤੀ ਘਟਨਾ ਬਾਰੇ ਲਿਖਦੇ ਹਨ। ਇੱਕ ਵਾਰ ਦੀ ਗੱਲ ਹੈ, ਮੈਂ ਤੇ ਮੇਰਾ ਭਰਾ ਆਨੰਦ ਰਾਓ ਆਪਣੇ ਪਿਤਾ ਸੂਬੇਦਾਰ ਰਾਮ ਜੀ ਨੂੰ ਮਿਲਣ ਸਤਾਰਾ ਤੋਂ ਗੋਰੇ ਗਾਓ ਗਏ। ਆਸ ਸੀ ਕਿ ਪਿਤਾ ਜੀ ਰੇਲਵੇ ਸਟੇਸ਼ਨ ਤੇ ਲੈਣ ਆਊ, ਪਰ ਉਹ ਨਹੀਂ ਆ ਸਕਿਆ। ਅਸੀਂ ਕਿਰਾਏ ਤੇ ਬੈਲ ਗੱਡੀ ਲਈ ਤੇ ਰੇਲਵੇ ਸਟੇਸ਼ਨ ਤੋਂ ਘਰ ਨੂੰ ਚੱਲ ਪਏ। ਰਸਤੇ ਵਿੱਚ ਸਾਡੀ ਗੱਲਬਾਤ ਤੋਂ ਗੱਡੀ ਵਾਲੇ ਬੰਦੇ ਨੂੰ ਪਤਾ ਲੱਗ ਗਿਆ ਕਿ ਅਸੀਂ ਜ਼ਾਤ ਦੇ ਅਛੂਤ ਹਾਂ। ਉਸ ਕਮੀਨੇ ਨੂੰ ਜਿਵੇਂ ਸੱਪ ਸੁੰਘ ਗਿਆ, ਪੁਰਾਣੀਆਂ ਆਦਤਾਂ ਨਹੀਂ ਛੁੱਟੀਆਂ। ਪੇਰਾਮ ਨੇ ਸਾਨੂੰ ਜ਼ਬਰਦਸਤੀ ਧੱਕੇ ਮਾਰ ਕੇ ਗੱਡੀ ਵਿੱਚੋਂ ਹੇਠਾਂ ਸੁੱਟ ਦਿੱਤਾ। ਦੂਸ਼ਣ ਇਹ ਲਾਇਆ ਕਿ ਅਸੀਂ ਆਪਣੀ ਨੀਵੀਂ ਜ਼ਾਤ ਬਾਰੇ ਕਿਉਂ ਨਹੀਂ ਸੀ ਦੱਸਿਆ। ਰਾਤ ਦਾ ਵੇਲਾ ਸੀ, ਸਾਡੀ ਬੇੜੀ ਮੰਝ ਧਾਰ ਵਿੱਚ ਸੀ। ਅਗਾਂਹ ਭੀਮ ਰਾਓ ਲਿਖਦੇ ਹਨ, ਫਿਰ ਅਸੀਂ ਦੋਹਾਂ ਭਰਾਵਾਂ ਨੇ ਦੁੱਗਣਾ ਭਾੜਾ ਦੇ ਕੇ ਗੱਡੀ ਵਾਲੇ ਨੂੰ ਮਿੰਨਤਾਂ ਤਰਲੇ ਕਰਕੇ ਮਨਾ ਲਿਆ, ਪਰ ਉਸ ਥੋੜ ਦਿਲੇ ਬੰਦੇ ਨੇ ਸ਼ਰਤ ਰੱਖੀ ਕਿ ਉਹ ਗੱਡੀ ਦੇ ਨਾਲ ਪੈਦਲ ਚੱਲੇਗਾ ਤੇ ਅਸੀਂ ਦੋਵੇਂ ਬੱਚੇ ਗੱਡੀ ਦੇ ਬੈਲਾਂ ਨੂੰ ਹੱਕਾਂਗੇ। ਸਾਨੂੰ ਪਤਾ ਸੀ ਇਹ ਅੱਗ ਦੀ ਖੇਡ ਸਾਡੇ ਨਾਲ ਕਿਉਂ ਖੇਡੀ ਜਾ ਰਹੀ ਹੈ। ਥਕਾਵਟ ਨਾਲ ਸਾਡੇ ਹੱਡ ਪੈਰ ਚੂਰ ਚੂਰ ਹੋ ਗਏ, ਪਰ ਉਸ ਜ਼ਾਲਮ ਇਨਸਾਨ ਨੂੰ ਸਾਡੇ ਹਾਲ ਤੇ ਤਰਸ ਨਹੀਂ ਆਇਆ। ਅਸੀਂ ਮਾਸੂਮ ਬੱਚਿਆਂ ਨੇ ਬੁਰੇ ਵਕਤ ਨੂੰ ਖਾਮੋਸ਼ੀ ਨਾਲ ਧੱਕਾ ਦੇਣਾ ਸ਼ੁਰੂ ਕੀਤਾ। ਇੱਕ ਹੋਰ ਮੁਸੀਬਤ ਆ ਪਈ, ਉਹ ਇਹ ਕਿ ਸਾਨੂੰ ਸਖ਼ਤ ਪਿਆਸ ਲੱਗੀ, ਪਰ ਆਸ ਪਾਸ ਦੇ ਕਿਸੇ ਵੀ ਸ਼ਖਸ ਨੇ ਸਾਨੂੰ ਬੇਬਸ ਬੱਚਿਆਂ ਨੂੰ ਪਾਣੀ ਦਾ ਘੁੱਟ ਨਹੀਂ ਪਿਆਇਆ। ਪਾਣੀ ਦਾ ਘੁੱਟ ਮੰਗਣ ਤੇ ਉਹਨਾਂ ਬੇਰਹਿਮ ਲੋਕਾਂ ਨੂੰ ਜਦ ਗੱਡੀ ਵਾਲੇ ਕੋਲੋਂ ਪਤਾ ਲੱਗਾ ਕਿ ਅਸੀਂ ਅਛੂਤ ਬੱਚੇ ਹਾਂ, ਤਾਂ ਉਹਨਾਂ ਨੇ ਇਸ਼ਾਰਾ ਕਰਕੇ ਕਿਹਾ, ਉਹ ਸਾਹਮਣੇ ਗੰਦੇ ਨਾਲੇ ਵਿੱਚੋਂ ਜਾਂ ਚਿੱਕੜ ਵਾਲੇ ਟੋਇਆਂ ਵਿੱਚੋਂ ਪਾਣੀ ਪੀ ਲਵੋ। ਉਹਨਾਂ ਵਾਸਤੇ ਇਹ ਸ਼ੁਗਲ ਸੀ, ਜਿਵੇਂ ਸਿਆਣੇ ਕਹਿੰਦੇ ਹਨ, ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ। ਮੇਰੇ ਬਚਪਨ ਦਾ ਇਹ ਪਹਿਲਾ ਕੌੜਾ ਤਜਰਬਾ ਸੀ ਕਿ ਅਛੂਤ ਹੋਣਾ ਕਿੰਨਾ ਪਾਪ ਹੈ। ਹਾਂਜੀ ਭੈਣ ਜੀ। ਹਾਂਜੀ ਹਾਂਜੀ ਭਾਜੀ, ਅੱਜ ਜਿਸ ਤਰ੍ਹਾਂ ਆਪਾਂ ਸਾਰੇ ਡਾਕਟਰ ਭੀਮ ਰਾਓ ਅੰਬੇਡਕਰ ਹੋਣਾ ਨੂੰ, ਉਹਨਾਂ ਦੀ ਜ਼ਿੰਦਗੀ ਬਾਰੇ ਕਿ ਉਹਨਾਂ ਨੇ ਸਾਡੇ ਵਾਸਤੇ ਕੀ ਕੀਤਾ, ਭਾਰਤ ਵਾਸਤੇ ਕੀ ਕੀਤਾ, ਅੱਜ ਉਹਨਾਂ ਦੀ ਦੇਖਦੇ ਹਾਂ। ਕਹਿੰਦੇ ਹਨ ਕਿ ਡਾਕਟਰ ਭੀਮ ਰਾਓ ਅੰਬੇਡਕਰ ਹੋਣਾ ਦਾ ਜਨਮ 14 ਅਪ੍ਰੈਲ 1891 ਅਜੋਕੇ ਮੱਧ ਪ੍ਰਾਂਤ ਕਹਿੰਦੇ ਹਨ, ਜਿਹੜਾ ਕਿ ਹੁਣ ਮੱਧ ਪ੍ਰਦੇਸ਼ ਵਿੱਚ ਹੈ, ਸ਼ਹਿਰ ਮਹਾਓ ਵਿੱਚ ਹੋਇਆ। ਕਹਿੰਦੇ ਹਨ ਕਿ ਇਹਨਾਂ ਦੇ ਪਿਤਾ ਰਾਮ ਜੀ ਸਿੱਖਬਾਲ ਇੱਕ ਫੌਜੀ ਅਫਸਰ ਅਤੇ ਮਾਤਾ ਭੀਮਾ ਬਾਈ, ਜਿਹਨਾਂ ਦੇ ਕਿ ਇਹ 14ਵੇਂ ਪੁੱਤਰ ਸਨ। ਕਹਿੰਦੇ ਹਨ ਕਿ ਇਹ ਮਰਾਠੀ ਪਿਛੋਕੜ ਵਾਲਾ ਸੀ, ਜਨਮ ਮਹਾਰ ਦਲਿਤ ਜਾਤੀ ਵਿੱਚ ਹੋਇਆ, ਜਿਸ ਨੂੰ ਅਛੂਤ ਸਮਝਿਆ ਜਾਂਦਾ ਸੀ। ਅੰਬੇਡਕਰ ਦੇ ਉਜਵਾਂ ਅਤੇ ਬ੍ਰਿਟਿਸ਼ ਈਸਟ ਇੰਡੀਅਨ ਕੰਪਨੀ ਵਿੱਚ ਫੌਜ ਸਨ ਅਤੇ ਲੰਮੇ ਸਮੇਂ ਤੋਂ ਇਹ ਕੰਮ ਕੀਤਾ ਸੀ। ਭਾਵੇਂ ਉਹ ਸਕੂਲ ਗਏ, ਪਰ ਅੰਬੇਡਕਰ ਅਤੇ ਹੋਰ ਅਛੂਤ ਬੱਚਿਆਂ ਨੂੰ ਕਹਿੰਦੇ ਹਨ ਕਿ ਅਲੱਗ ਅਲੱਗ ਕੀਤਾ ਗਿਆ ਸੀ ਅਤੇ ਅਧਿਆਪਕਾਂ ਨੇ ਉਹਨਾਂ ਵੱਲ ਬਹੁਤ ਧਿਆਨ ਨਹੀਂ ਦਿੱਤਾ। ਉਹਨਾਂ ਨੂੰ ਕਲਾਸ ਦੇ ਅੰਦਰ ਬੈਠਣ ਦੀ ਆਗਿਆ ਨਹੀਂ ਸੀ। ਜਦੋਂ ਉਹਨਾਂ ਨੇ ਪਾਣੀ ਪੀਣਾ ਹੁੰਦਾ ਸੀ, ਕਿਸੇ ਉੱਚੀ ਜਾਤੀ ਦੇ ਵਿਤਕਰੀ ਤੋਂ ਉਹਨਾਂ ਨੂੰ ਪਾਣੀ ਉੱਤੋਂ ਡੋਲਣਾ ਪੈਂਦਾ ਸੀ, ਕਿਉਂਕਿ ਉਹਨਾਂ ਨੂੰ ਪਾਣੀ ਜਾਂ ਪਾਣੀ ਵਾਲੇ ਭਾਂਡੇ ਨੂੰ ਛੂਹਣ ਦੀ
ਇਜਾਜ਼ਤ ਨਹੀਂ ਸੀ। ਇਹ ਕੰਮ ਆਮ ਤੌਰ ਤੇ ਕਹਿੰਦੇ ਹਨ ਕਿ ਸਕੂਲ ਦਾ ਜਿਹੜਾ ਚਪੜਾਸੀ ਸੀ ਉਹ ਅੰਬੇਦਕਰ ਹੋਣਾ ਨੂੰ ਪਾਣੀ ਦਿੰਦਾ ਸੀ, ਪਰ ਜਿਸ ਦਿਨ ਉਹ ਚਪੜਾਸੀ ਸਕੂਲ ਨਹੀਂ ਆਉਂਦਾ ਤਾਂ ਇਹਨਾਂ ਨੂੰ ਪਾਣੀ ਪੀਤੇ ਬਗੈਰ ਹੀ ਜਾਣਾ ਪੈਂਦਾ ਸੀ ਅਤੇ ਉਹਨਾਂ ਨੂੰ ਅਲੱਗ ਬੋਰੇ ਉੱਤੇ ਵੀ ਬੈਠਣਾ ਪੈਂਦਾ ਸੀ, ਜਿਸ ਨੂੰ ਉਹ ਜਿਹੜਾ ਬੋਰੇ ਤੇ ਬੈਠਦੇ ਸਨ ਉਸਨੂੰ ਉਹ ਘਰ ਨਾਲ ਲੈ ਕੇ ਆ ਜਾਂਦੇ ਸਨ, ਉੱਥੇ ਵੀ ਛੱਡ ਕੇ ਨਹੀਂ ਜਾ ਸਕਦੇ ਸਨ। ਸੋ ਇਸ ਤਰ੍ਹਾਂ ਕਹਿੰਦੇ ਹਨ ਕਿ ਇਹ ਛੋਟੇ ਜਿਹੇ ਸਨ ਜਦੋਂ ਇਹਨਾਂ ਦੇ ਮਾਤਾ ਪਿਤਾ ਜੀ ਇਸ ਸੰਸਾਰ ਤੋਂ ਚਲੇ ਗਏ ਅਤੇ ਭੈਣ ਭਰਾ ਦਾ ਪਾਲਣ ਪੋਸ਼ਣ ਦੇਖਭਾਲ ਇਹਨਾਂ ਦੀ ਮਾਸੀ ਜੀ ਨੇ ਕੀਤਾ, ਜਿਨ੍ਹਾਂ ਦੇ ਵਿੱਚ ਬਹੁਤ ਮੁਸ਼ਕਲਾਂ ਹਾਲਤਾਂ ਵਿੱਚ ਆਈਆਂ ਅਤੇ ਭੈਣਾਂ ਭਰਾਵਾਂ ਤੋਂ ਸਿਰਫ ਅੰਬੇਦਕਰ ਹੀ ਆਪਣੀ ਪ੍ਰੀਖਿਆ ਪਾਸ ਕਰ ਸਕੇ ਸਨ। ਕਹਿੰਦੇ ਹਨ ਇਹ ਹਾਈ ਸਕੂਲ ਗਏ, ਇਹਨਾਂ ਦਾ ਅਸਲ ਨਾਮ ਸਕਾਪਾਲ ਸੀ ਪਰ ਉਹਨਾਂ ਦੇ ਪਿਤਾ ਜੀ ਨੇ ਇਹਨਾਂ ਵਿੱਚ ਸਕੂਲ ਦਾ ਇਸ ਦਾ ਨਾਮ ਅੰਬੇਦਕਰ ਦਰਜ ਕਰਾਇਆ ਸੀ, ਕਿਉਂਕਿ ਇਸ ਦਾ ਮਤਲਬ ਇਹ ਹੈ ਕਿ ਇਹ ਰਾਜਨੀਤੀ ਜ਼ਿਲ੍ਹੇ ਦੇ ਆਪਣੇ ਜੱਦੀ ਪਿੰਡ ਅੰਬਦਾਵੇ ਤੋਂ ਆਏ ਹੋਏ ਸਨ। ਸੋ ਇਸ ਤਰ੍ਹਾਂ ਕਹਿੰਦੇ ਹਨ ਕਿ 1897 ਵਿੱਚ ਇਹਨਾਂ ਨੇ ਹਾਈ ਸਕੂਲ ਵਿੱਚ ਮੁੰਬਈ ਚਲੇ ਗਏ ਅਤੇ ਉੱਥੇ ਇਹਨਾਂ ਨੇ ਹਾਈ ਸਕੂਲ ਵਿੱਚ ਦਾਖਲ ਹੋਣ ਲਈ ਇੱਕ ਇਹ ਸਨ ਕਿ ਇੱਕ ਅਛੂਤ ਬੱਚੇ ਸਨ। 1609 ਵਿੱਚ 15 ਸਾਲ ਦੀ ਉਮਰ ਵਿੱਚ ਇਹਨਾਂ ਦਾ 9 ਸਾਲ ਦੀ ਲੜਕੀ ਰਾਮਾਬਾਈ ਨਾਲ ਵਿਆਹ ਹੋ ਗਿਆ। 1907 ਵਿੱਚ ਇਹਨਾਂ ਨੇ ਮੈਟ੍ਰਿਕ ਦੀ ਪ੍ਰੀਖਿਆ ਪਾਸ ਕੀਤੀ, ਜੋ ਕਿ ਇਹਨਾਂ ਦੇ ਮਹਾਰ ਜਾਤੀ ਵਿੱਚ ਅਜਿਹਾ ਕਰਨ ਵਾਲਾ ਇਹ ਪਹਿਲੇ ਇਨਸਾਨ ਸਨ ਅਤੇ ਭਾਈਚਾਰੇ ਨੇ ਇਹਨਾਂ ਦਾ ਜਸ਼ਨ ਮਨਾਉਣਾ ਚਾਹਿਆ ਅਤੇ ਬਹੁਤ ਹੀ ਸਾਰੀ ਕਮਿਊਨਿਟੀ ਨੇ ਦੁਆਰਾ ਇਹ ਜਸ਼ਨ ਮਨਾਇਆ ਗਿਆ ਅਤੇ ਇਸ ਮੌਕੇ ਤੇ ਇਹਨਾਂ ਨੂੰ ਦਾਦਾ ਕਲੇਸ਼ਕਰ ਲੇਖਕ ਜਿਹੜੇ ਸਨ ਪਰਿਵਾਰ ਦੇ ਇੱਕ ਮਿੱਤਰ ਨੇ ਬੁੱਧ ਦੀ ਜੀਵਨੀ ਵੀ ਪੇਸ਼ ਕੀਤੀ। 1912 ਤੱਕ ਇਹਨਾਂ ਨੇ ਬੰਬਈ ਯੂਨੀਵਰਸਿਟੀ ਤੋਂ ਅਰਥ ਸ਼ਾਸਤਰ ਅਤੇ ਰਾਜਨੀਤੀ ਵਿਗਿਆਨ ਵਿੱਚ ਆਪਣੀ ਡਿਗਰੀ ਪ੍ਰਾਪਤ ਕੀਤੀ ਅਤੇ ਬਥੌੜਾ ਰਾਜ ਸਰਕਾਰ ਨਾਲ ਗੁਜ਼ਰਾਨ ਆਪਣੀ ਉੱਥੇ ਕੰਮ ਕਰਨ ਦੀ ਤਿਆਰੀ ਕੀਤੀ। ਕਹਿੰਦੇ ਹਨ ਕਿ ਇਹਨਾਂ ਨੇ ਜਿੰਨਾ ਵੀ ਕੀਤਾ, ਜਿੱਥੇ ਜਿੱਥੇ ਵੀ ਪੜ੍ਹਾਈ ਸੀ, ਜਿੱਥੇ ਜਿੱਥੇ ਵੀ ਇਹਨਾਂ ਨੂੰ ਕੁਛ ਪੜ੍ਹਾਈ ਵਿੱਚੋਂ ਮਿਲਦਾ ਸੀ, ਵਿੱਦਿਆ ਪ੍ਰਾਪਤ ਕੀਤੀ ਇਹਨਾਂ ਨੇ। ਕਹਿੰਦੇ ਹਨ ਕਿ 1913 ਵਿੱਚ ਅੰਬੇਦਕਰ ਹੁਣੀ 22 ਸਾਲ ਦੀ ਉਮਰ ਵਿੱਚ ਅਮਰੀਕਾ ਚਲੇ ਗਏ ਅਤੇ ਉੱਥੇ ਇਹਨਾਂ ਨੇ 3 ਸਾਲ ਬੜੌਦਾ ਤੇ ਸਥਾਪਨ ਕੀਤੀ ਸੀ। ਇਹਨਾਂ ਨੂੰ ਸਕਾਲਰਸ਼ਿਪ ਮਿਲੀ, ਸਕਾਲਰਸ਼ਿਪ ਤੇ ਕਹਿੰਦੇ ਸਨ ਇਹਨਾਂ ਨੂੰ ਪ੍ਰਤੀ ਮਹੀਨਾ 11 ਸਟਰਲਿੰਗ 11 ਸਟਰਲਿੰਗ ਤੇ 50 ਸਟਰਲਿੰਗ ਦੇ ਮਿਲਦੇ ਸਨ ਇਹਨਾਂ ਨੂੰ। ਕਹਿੰਦੇ ਸਕਾਲਰਸ਼ਿਪ ਮਿਲੀ ਸੀਗੀ ਜਿਸ ਨੂੰ ਨਿਊਯਾਰਕ ਸਿਟੀ ਦੇ ਅਤੇ ਕੋਲੰਬੀਆ ਯੂਨੀਵਰਸਿਟੀ ਵਿੱਚ ਇਹਨਾਂ ਨੂੰ ਪੋਸਟ ਗ੍ਰੈਜੂਏਟ ਸਿੱਖਿਆ ਲਈ ਤਿਆਰ ਕੀਤਾ ਗਿਆ ਅਤੇ ਇੱਥੇ ਇਹਨਾਂ ਨੂੰ ਪਹੁੰਚ ਕੇ ਤੋਂ ਬਾਅਦ ਕਹਿੰਦੇ ਹਨ ਲਿਵਿੰਗਸਟਨ ਹਾਲ ਵਿੱਚ ਕਮਰਾ ਲਿਆ ਇਹਨਾਂ ਨੇ ਅਤੇ ਇਹਨਾਂ ਦੇ ਨਾਲ ਇਹਨਾਂ ਦੇ ਦੋਸਤ ਉੱਥੇ ਇਹਨਾਂ ਨੂੰ ਮਿਲ ਗਏ ਜੋ ਕਿ ਇੱਕ ਪਾਰਸੀ ਸਨ ਅਤੇ ਸਾਰੀ ਜ਼ਿੰਦਗੀ 'ਚ ਦੋਨੇ ਬਹੁਤ ਹੀ ਮਿੱਤਰ ਇਹਨਾਂ ਦੀ ਦੋਸਤੀ ਬਣੀ ਰਹੀ ਅਤੇ ਉੱਥੇ ਸੈਟਲ ਹੋ ਗਏ। 1915 ਜੂਨ ਵਿੱਚ ਫਿਰ MA ਦੀ ਪ੍ਰੀਖਿਆ ਪਾਸ ਕੀਤੀ, ਜਿਵੇਂ ਅਰਥ ਸ਼ਾਸਤਰ, ਸਮਾਜ ਸ਼ਾਸਤਰ, ਇਤਿਹਾਸ, ਫਿਲਾਸਫੀ, ਰਾਜਨੀਤੀ ਵਿਗਿਆਨ ਅਤੇ ਮਾਨਵ ਸ਼ਾਸਤਰ ਦੇ ਹੋਰ ਵਿਸ਼ਿਆਂ ਵਿੱਚ ਸਭ ਹਾਸਲ ਕਰ ਲਿਆ ਇਹਨਾਂ ਨੇ ਅਤੇ ਇਸ ਤਰ੍ਹਾਂ ਪੜ੍ਹਾਈ ਕਰਦੇ ਕਰਦੇ MA, HHD ਜੋ ਵੀ ਸੀਗਾ ਸਭ ਇਹਨਾਂ ਨੇ ਲੰਡਨ ਵਿੱਚ ਪ੍ਰਾਪਤੀ ਕੀਤੀ ਅਤੇ ਫਿਰ ਜਦੋਂ ਲੰਡਨ ਵਾਪਸ ਆਏ ਇਹਨਾਂ ਨੂੰ ਉੱਥੇ ਡਾਕਟਰ ਦੀ ਸਥਿਤੀਸ ਦੇ ਕੰਮ ਕਰਨਾ ਸ਼ੁਰੂ ਕੀਤਾ, ਡਾਕਟਰ ਦੀ ਵੀ ਇਹਨਾਂ ਨੇ ਅਪਲਾਈ ਕਰ ਲਿਆ। ਸੋ ਜੂਨ 1917 ਵਿੱਚ ਭਾਰਤ ਵਾਪਸ ਆਏ, ਕਿਉਂਕਿ ਬੜੌਦਾ ਦਾ ਉਹਨਾਂ ਨੂੰ ਸਕਾਲਰਸ਼ਿਪ ਸਮਾਪਤ ਹੋ ਗਈ ਸੀ ਪਰ ਉਹਨਾਂ ਦਾ ਪੁਸਤਕ ਜਿਹੜਾ ਸਾਰੀ ਪੁਸਤਕ ਲਿਖੀਆਂ ਹੋਈਆਂ ਸਨ ਉਹਨਾਂ ਨੂੰ ਵੱਖੋ ਵੱਖ ਸਮੁੰਦਰੀ ਜਹਾਜ਼ਾਂ ਵਿੱਚ ਭੇਜਿਆ ਜਾਂਦਾ ਸੀ ਅਤੇ ਇਹ ਸਮੁੰਦਰੀ ਜਹਾਜ਼ ਇਸ ਤਰ੍ਹਾਂ ਹੋਇਆ ਕਿ ਇੱਕ ਵਾਰ ਜਰਮਨ ਦੀ ਲੜਾਈ ਦੁਆਰਾ ਹਮਲਾ ਕੀਤਾ ਗਿਆ ਅਤੇ ਉਹ ਡੁੱਬ ਗਿਆ। ਸੋ ਇਹਨਾਂ ਨੂੰ
4 ਸਾਲ ਦੇ ਅੰਦਰ ਆਪਣੀ ਸਥਿਤਿਸ ਜਮ੍ਹਾਂ ਕਰਾਉਣੀ ਪਈ ਅਤੇ ਲੰਡਨ ਵਾਪਸ ਜਾ ਕੇ ਆਗਿਆ ਮਿਲ ਗਈ ਅਤੇ ਫਿਰ 1921 ਵਿੱਚ ਮਾਸਟਰ ਡਿਗਰੀ ਪਾਈ ਅਤੇ ਇਸ ਤਰ੍ਹਾਂ ਉਹਨਾਂ ਨੇ DSSE ਡਾਕਟਰ ਦੀ ਡਿਗਰੀ LLB ਜੋ ਵੀ ਸਾਰਾ ਕੁਛ ਇਹਨਾਂ ਨੇ ਕੋਲੰਬੀਆ ਨਾਲ ਸਾਰਾ ਕੁਛ ਇਹਨਾਂ ਨੂੰ ਮਿਲ ਗਿਆ। ਸੋ ਇਸ ਤਰ੍ਹਾਂ ਭੀਮ ਰਾਓ ਜੀ ਨੇ ਸਾਰੀ ਜ਼ਿੰਦਗੀ ਕਈ ਮੁਲਕਾਂ ਵਿੱਚ ਘੁੰਮ ਕੇ ਫਿਰ ਉੱਚੀ ਤਾਲੀਮ ਹਾਸਲ ਕੀਤੀ ਅਤੇ ਵੀਰਾਨ ਭਾਰਤੀ ਸਮਾਜ ਨੂੰ ਸੁਧਾਰਨ ਦੀ ਸੋਚ ਲਈ। ਇਸ ਏਸ਼ੀਆ ਤੋਂ ਬਿਨਾਂ ਪੱਛਮ ਦੀਆਂ ਯੂਨੀਵਰਸਿਟੀਆਂ ਵਿੱਚ ਵੀ ਆਪਣੀ ਕਲਮ ਨਾਲ ਡਾਕਟਰ ਅੰਬੇਦਕਰ ਨੇ ਵੱਡੇ ਵੱਡੇ ਕਾਰਨਾਮਿਆਂ ਨੂੰ ਉਹਨਾਂ ਸਾਰੇ ਸਤਿਕਾਰਿਆ ਅਤੇ ਇਹਨਾਂ ਦਾ ਮਾਣ ਕੀਤਾ। ਅਜਿਹਾ ਸੁਨਹਿਰੀ ਜੀਵਨ ਵਿੱਚੋਂ ਸੱਚੀ ਅਜਿਹਾ ਸੁਨਹਿਰੀ ਜੀਵਨ ਵਿੱਚੋਂ ਸੁੱਚੀ ਕਿਰਤ ਕਰਨ ਵਾਲੇ ਲੋੜਵੰਦਾਂ ਨਾਲ ਵੰਡ ਕੇ ਖਾਣਾ, ਔਰਤਾਂ ਦੀ ਪੜ੍ਹਾਈ ਅਤੇ ਬਰਾਬਰੀ ਬਾਰੇ ਡਟ ਕੇ ਇਹਨਾਂ ਨੇ ਮੁਕਾਬਲਾ ਕੀਤਾ। ਬਸ ਫਿਰ ਕੀ ਸੀ, ਹੁਣ ਭੀਮ ਰਾਏ ਹੋਣਾ ਖੁੱਲ੍ਹੇ ਤੌਰ 'ਤੇ ਇਹਨਾਂ ਸਮਾਜਿਕ ਜ਼ੁਲਮਾਂ ਨਾਲ ਟਾਕਰਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਹ ਡਿਊਟੀ ਆਖਰੀ ਦਮ ਤੱਕ ਇਹਨਾਂ ਨਿਭਾਈ, ਕਿਉਂਕਿ ਦਲਿਤ ਸਮਾਜ ਸੁਧਾਰ ਵਾਸਤੇ ਇਹਨਾਂ ਨੇ ਜੋ ਵੀ ਕੀਤਾ। ਕਹਿੰਦੇ ਹਨ ਕਿ ਛੰਦ ਸੁਣਾਉਂਦਾ ਸੱਚਾ ਅੰਬੇਦਕਰ, ਜਿਸ ਦਾ ਬਚਪਨ ਬੜਾ ਉਦਾਸ, ਉਹ ਬਣਿਆ ਭਾਰਤ ਦੀ ਸ਼ਾਨ, ਲਿਖ ਵਿਦਿਆਨ ਕਰਾਇਆ ਪਾਸ, ਦਲਿਤ ਕੌਮ ਦਾ ਪੈਗੰਬਰ ਮਸੀਹਾ, ਸਾਰੇ ਕੰਮ ਹੱਥੀ ਕੀਤੇ ਰਾਸ, ਸਮਾਜੀ ਜ਼ੁਲਮ ਹਟਾਏ ਜ਼ਖਮੀ, ਵਿਰੋਧੀਆਂ ਦਾ ਕਰ ਦਿੱਤਾ ਨਾਸ, ਸਮਾਜੀ ਜ਼ੁਲਮ ਹਟਾਏ ਜ਼ਖਮੀ, ਵਿਰੋਧੀਆਂ ਦਾ ਕਰ ਦਿੱਤਾ ਨਾਸ। ਕਹਿੰਦੇ ਹਨ ਕਿ ਇੱਕ ਵਾਰੀ ਜਿਸ ਵੀ ਕੰਮ ਨੂੰ ਹੱਥ ਪਾ ਲੈਂਦੇ ਸਨ, ਬੱਬਰ ਸ਼ੇਰ ਵਾਂਗ ਪਿੱਛੇ ਮੁੜ ਕੇ ਨਹੀਂ ਸੀ ਦੇਖਦੇ। ਆਪਣਾ ਆਖਰੀ ਦਮ ਤੱਕ ਇਹਨਾਂ ਨੇ ਸਮਾਜ ਸੁਧਾਰ ਦੇ ਰਸਤੇ ਵਿੱਚ ਜੋ ਵੀ ਅੜਚ ਆਈ, ਡਾਕਟਰ ਭੀਮ ਜੀ ਹੋਣਾਂ ਦੇ ਕਮਲ ਨਾਲ ਤੁੱਕੇ ਵਾਂਗ ਚੜ ਦਿੱਤਾ। ਉਹਨਾਂ ਨੂੰ ਕਹਿੰਦੇ ਹਨ ਕਿ ਇਸੇ ਨਾਲ ਨਾਲ ਕਹਿੰਦੇ ਹਨ ਕਿ ਇਹਨਾਂ ਨੇ ਜੋ ਵੀ ਕਮਾਈ ਕੀਤੀ ਹੈ, ਕਹਿੰਦੇ ਹਨ ਕਿ ਝੰਡਾ ਚੁੱਕ ਬਗਾਵਤ ਦਾ ਤੂੰ ਬਾਗੀ ਹੋਣਾ ਦੱਸ ਗਿਆ, ਝੰਡਾ ਚੁੱਕ ਬਗਾਵਤ ਦਾ ਤੂੰ ਬਾਗੀ ਹੋਣਾ ਦੱਸ ਗਿਆ, ਜੱਥੇ ਬੰਦ ਹੋ ਪੈਰਾਂ ਉੱਤੇ ਆਪ ਖਲੋਣਾ ਦੱਸ ਗਿਆ, ਭੀਮ ਤੂੰ ਇਸ ਧਰਤੀ ਉੱਤੇ ਬੀਜ ਕੋਈ ਐਸਾ ਬੋ ਦਿੱਤਾ, ਭੀਮ ਤੂੰ ਇਸ ਧਰਤੀ ਉੱਤੇ ਬੀਜ ਕੋਈ ਐਸਾ ਬੋ ਦਿੱਤਾ, ਸਮਾਜ ਸੜਿਆ ਸੀ ਸਦੀਆਂ ਦਾ ਤੂੰ ਆਪਣੇ ਹੱਥੀਂ ਧੋ ਦਿੱਤਾ, ਪੈਰਾਂ ਦੇ ਵਿੱਚ ਰੁਲਦਾ ਮੋਤੀ ਤਾਜ ਦੇ ਸਿਰ ਪਰੋ ਦਿੱਤਾ, ਭਾਰਤ ਦੀ ਤਕਦੀਰ ਬਣਾ ਕੇ ਢੋਆ ਗਰੀਬ ਨੂੰ ਢੋ ਦਿੱਤਾ, ਗਿਆਨ ਗੈਸ ਦੀ ਜੋਤ ਜਗਾ ਕੇ, ਗਿਆਨ ਗੈਸ ਦੀ ਜੋਤ ਜਗਾ ਕੇ ਫਿਰ ਕਿਉਂ ਸਾਥੋਂ ਨੱਸ ਗਿਆ, ਜੱਥੇ ਬੰਦ ਹੋ ਪੈਰਾਂ ਉੱਤੇ ਆਪ ਖਲੋਣਾ ਦੱਸ ਗਿਆ, ਪਤਾ ਨਹੀਂ ਤੇਰੇ ਦਿਲ ਦੇ ਅੰਦਰ ਕਿਉਂ ਗਰੀਬੀ ਵਸਦੀ ਸੀ, ਪਤਾ ਨਹੀਂ ਤੇਰੇ ਦਿਲ ਦੇ ਅੰਦਰ ਕਿਉਂ ਗਰੀਬੀ ਵਸਦੀ ਸੀ, ਜਦ ਲਿਖਦਾ ਤਕਦੀਰਾਂ ਨੂੰ ਤਕਦੀਰ ਵੀ ਤੈਥੋਂ ਨੱਸਦੀ ਸੀ, ਜਾਣੀ ਜਾਣ ਸੀ ਦੁਨੀਆਂ ਦਾ ਤੂੰ ਕਲਮ ਤੇਰੀ ਇਹ ਦੱਸਦੀ ਸੀ, ਮਰਨ ਵਰਤ ਤੋਂ ਗਾਂਧੀ ਬਚਾਇਆ ਅਜਬ ਤੇਰੀ ਕੋਈ ਹਸਤੀ ਸੀ, ਜਾਂਦਾ ਹੋਇਆ ਦੁਨੀਆਂ ਵਿੱਚੋਂ, ਜਾਂਦਾ ਹੋਇਆ ਦੁਨੀਆਂ ਵਿੱਚੋਂ ਰਸਤਾ ਸੋਹਣਾ ਦੱਸ ਗਿਆ, ਜੱਥੇ ਬੰਦ ਹੋ ਪੈਰਾਂ ਉੱਤੇ ਆਪ ਖਲੋਣਾ ਦੱਸ ਗਿਆ, ਜੋ ਕੁਝ ਹੁੰਦਾ ਨਾਲ ਬਾਗੀਆਂ ਉਹੀ ਤੇਰੇ ਨਾਲ ਹੋਇਆ, ਅੱਧੀ ਰਾਤ ਤੱਕ ਰਿਹਾ ਲਿਖਾਰੀ ਫੇਰ ਪਲੰਘ ਤੇ ਸੋਇਆ, ਐਸੀ ਸੁੱਖ ਦੀ ਨੀਂਦ ਸੁੱਤਾ ਮੁੜ ਹਾਜ਼ਰ ਨਾ ਹੋਇਆ, ਵਿਣ ਬਣਾ ਦੇ ਪੰਛੀ ਰੋਏ, ਮਿਰਗ ਜੰਗਲ ਦਾ ਰੋਇਆ, ਘੱਟੇ ਵਿੱਚ ਸਨ ਰੁਲਦੇ ਮੋਤੀ, ਘੱਟੇ ਵਿੱਚ ਸਨ
ਰੁਲਦੇ ਮੋਤੀ ਹਾਰ ਪਰੋਣਾ ਦੱਸ ਗਿਆ, ਜੱਥੇ ਬੰਧੋ ਪੈਰਾਂ ਉੱਤੇ ਆਪ ਖਰੋਣਾ ਦੱਸ ਗਿਆ। 21 ਸਾਲ ਮਰਨ ਤੋਂ ਪਹਿਲਾਂ, 21 ਸਾਲ ਮਰਨ ਤੋਂ ਪਹਿਲਾਂ ਕਲਮ ਤਾਂ ਐਸੀ ਖਾਧੀ, ਉਸ ਧਰਮ ਵਿੱਚ ਨਹੀਂ ਮਰਾਂਗਾ ਜੋ ਧਰਮ ਅਪਰਾਧੀ, ਬੁੱਧ ਧਰਮ ਨੂੰ ਤੂੰ ਅਪਣਾਇਆ ਕਰਨ ਫਸਾਦ ਫਸਾਦੀ, ਪਰ ਜੰਦਰੇ ਮਾਰ ਕੇ ਭੀਮ ਸਿਆਣਾ, ਪਰ ਜੰਦਰੇ ਮਾਰ ਕੇ ਭੀਮ ਸਿਆਣਾ ਨਾਲ ਲੈ ਗਿਆ ਚਾਬੀ, ਅੰਨਿਆਂ ਦੇ ਹੱਥ ਦੇ ਕੇ ਡੰਡਾ, ਅੰਨਿਆਂ ਦੇ ਹੱਥ ਦੇ ਕੇ ਡੰਡਾ, ਰਾਹ ਮੁਕਤੀ ਦਾ ਦੱਸ ਗਿਆ, ਜੱਥੇ ਬੰਦ ਹੋ ਪੈਰਾਂ ਉੱਤੇ ਆਪ ਖਲੋਣਾ ਦੱਸ ਗਿਆ। ਸੋ ਇਸ ਤਰ੍ਹਾਂ ਕਹਿੰਦੇ ਹਨ ਕਿ ਇਹਨਾਂ ਨੇ ਜੋ ਕੀਤਾ ਪੜ੍ਹ ਪੜ੍ਹਾਈ ਕਰਕੇ, ਕਹਿੰਦੇ ਹਨ ਕਿ ਬੱਚਿਆਂ ਨੂੰ ਪੜ੍ਹਾਓ, ਕਲਮ ਦੀ ਤਾਕਤ ਦੁਨੀਆਂ ਤੋਂ ਵੱਡੀ ਹੈ, ਕਲਮ ਦੀ ਤਾਕਤ ਦੁਨੀਆਂ ਤੋਂ ਵੱਡੀ ਹੈ, ਇੱਕ ਰੋਟੀ ਘੱਟ ਖਾਓ ਪਰ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਬੱਚਿਆਂ ਨੂੰ ਕਹਿੰਦੇ ਹਨ ਕਿ ਜ਼ਰੂਰ ਪੜ੍ਹਾਓ। ਇਸ ਦੇ ਨਾਲ ਨਾਲ ਕਹਿੰਦੇ ਹਨ ਇੱਕ ਤਾਂ ਭੀਮ ਰਾਓ ਅੰਬੇਦਕਰ ਚੰਦ ਨੂੰ ਛੂਹਣ ਵਾਲਾ, ਇੱਕ ਤਾਂ ਭੀਮ ਰਾਓ ਅੰਬੇਦਕਰ ਚੰਦ ਨੂੰ ਛੂਹਣ ਵਾਲਾ, ਵੇਖ ਇਸ ਦੀਆਂ ਚਮਕਦੀਆਂ ਅੱਖਾਂ ਨੂੰ, ਹੱਥਾਂ ਵਿੱਚ ਕਲਮ ਤੇ ਬੁਲੰਦ ਹੌਸਲੇ ਨੂੰ। ਇਹ ਬਾਬਾ ਸਾਹਿਬ 32 ਡਿਗਰੀਆਂ ਵਾਲਾ, ਇਹ ਬਾਬਾ ਸਾਹਿਬ 32 ਡਿਗਰੀਆਂ ਵਾਲਾ, ਕਿਤਾਬਾਂ ਦਾ ਆਸ਼ਿਕ ਸਿੱਖਿਆ ਦੇ ਪੁਜਾਰੀ ਨੂੰ, ਲਾਇਬ੍ਰੇਰੀਆਂ ਦਾ ਮੁੱਖ ਮਹਿਮਾਨ ਹੈ ਅੰਬੇਦਕਰ, ਉਹ ਆਪਣੀ ਔਲਾਦ ਨੂੰ ਕੁਰਬਾਨ ਕਰ ਦੇਣ ਵਾਲਾ ਹੈ, ਪਤਨੀ ਦੇ ਦਰਦ ਨੂੰ ਸੀਨੇ 'ਚ ਦਫਨ ਕਰ ਦੇਣ ਵਾਲਾ ਹੈ। ਮਹਾਨ ਬਾਬਾ ਸਾਹਿਬ ਜਾਤ ਪਾਤ ਤੋਂ ਰਹਿਤ, ਮਹਾਨ ਬਾਬਾ ਸਾਹਿਬ ਜਾਤ ਪਾਤ ਤੋਂ ਰਹਿਤ, ਬੁੱਧ ਧਰਮ ਅਪਣਾਉਣ ਵਾਲਾ ਅੰਬੇਦਕਰ ਹੈ। ਇਹ ਛੂਤ ਛਾਤ ਦੇ ਰੋਗ ਦੇ ਹਕੀਮ ਹੈ, ਇਹ ਛੂਤ ਛਾਤ ਦੇ ਰੋਗ ਦੇ ਹਕੀਮ ਹੈ, ਗਰੀਬਾਂ ਦੇ ਹੱਲ ਕਰਨ ਦੇ ਸਕੀਮ ਹੈ। ਮਸੀਹਾ ਇਹ ਇਨਸਾਨੀਅਤ ਦਾ, ਮਸੀਹਾ ਇਹ ਇਨਸਾਨੀਅਤ ਦਾ, ਅਸ਼ੁੱਧ ਪਾਣੀ ਸ਼ੁੱਧ ਕਰਦਾ ਹੈ ਅੰਬੇਦਕਰ, ਅਸ਼ੁੱਧ ਪਾਣੀ ਸ਼ੁੱਧ ਕਰਦਾ ਹੈ ਅੰਬੇਦਕਰ, ਸਦਾ ਅਮਰ ਰਹੇ ਰਹਿੰਦੀ ਦੁਨੀਆਂ ਤੱਕ, ਕਹਿੰਦੀ ਹੈ ਸਾਰੀ ਦੁਨੀਆਂ, ਕਹਿੰਦੇ ਹਨ ਸਦਾ ਅਮਰ ਰਹੇ ਰਹਿੰਦੀ ਦੁਨੀਆਂ ਤੱਕ ਰਹੇਗੀ, ਦੁਨੀਆਂ ਸਾਹਿਬ ਕੰਮ ਤੇਰਾ ਯਾਦ ਕਰੇਗੀ, ਦੁਨੀਆਂ ਸਾਹਿਬ ਕੰਮ ਤੇਰਾ ਯਾਦ ਕਰੇਗੀ। ਹਾਂਜੀ ਭਾਜੀ, ਆਓ ਜੀ, ਆਓ ਜੀ, ਸਿੱਖ ਚੰਦ ਦੇ ਪਿਆਰੇ ਦਰਸ਼ਕੋ, ਅੱਜ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮਦਿਨ ਮਨਾ ਰਹੇ ਹਾਂ, ਜੋ ਸਾਰੀ ਦੁਨੀਆਂ ਵਿੱਚ ਮਨਾਇਆ ਜਾ ਰਿਹਾ ਹੈ। ਆਓ ਡਾਕਟਰ ਭੀਮ ਰਾਓ ਜਨਮਦਿਨ 'ਤੇ 7000 ਜ਼ਖਮੀ ਰੁਬਾਈਆਂ ਨਾਂ ਦੀ ਕਿਤਾਬ ਵਿੱਚੋਂ ਕੋਈ ਰੁਬਾਈ ਦੇਖੀਏ। ਛੋਟਾ ਪਨ ਦਿਲਾਂ 'ਚੋਂ ਕੱਢਿਆ, ਆਪਣੀ ਕੌਮ ਨੂੰ ਬੜਾ ਸਮਝਾਇਆ, ਛੋਟਾਪਨ ਦਿਲਾਂ 'ਚੋਂ ਕੱਢਿਆ, ਆਪਣੀ ਕੌਮ ਨੂੰ ਬੜਾ ਸਮਝਾਇਆ, ਸੱਚ ਦਾ ਝੰਡਾ ਉੱਚਾ ਗੱਡਿਆ, ਹੱਕ ਸੱਚ ਨੂੰ ਸਹੀ ਠਹਿਰਾਇਆ, ਔਰਤ ਨੂੰ ਪਿੱਛੇ ਕਿਉਂ ਛੱਡਿਆ, ਗੁਰੂ ਨਾਨਕ ਵਾਂਗ ਵਡਿਆਇਆ, ਜ਼ਖਮੀ ਅੰਧ ਵਿਸ਼ਵਾਸ ਕਿਉਂ ਲੱਦਿਆ, ਸਿਰ ਸਾਡੇ ਰੱਬੀ ਸਾਇਆ। ਔਰਤ ਨੂੰ ਛੋਟਾਪਨ ਦਿਲਾਂ 'ਚੋਂ ਕੱਢਿਆ, ਆਪਣੀ ਕੌਮ ਨੂੰ ਬੜਾ ਸਮਝਾਇਆ, ਸੱਚ ਦਾ ਝੰਡਾ ਉੱਚਾ ਗੱਡਿਆ, ਹੱਕ ਸੱਚ ਨੂੰ ਸਹੀ ਠਹਿਰਾਇਆ, ਔਰਤ ਨੂੰ ਪਿੱਛੇ ਕਿਉਂ ਛੱਡਿਆ, ਗੁਰੂ ਨਾਨਕ ਵਾਂਗ ਵਡਿਆਇਆ, ਜ਼ਖਮੀ ਅੰਧ ਵਿਸ਼ਵਾਸ ਕਿਉਂ ਲੱਦਿਆ, ਸਿਰ ਸਾਡੇ ਰੱਬੀ ਸਾਇਆ। ਆਈ ਵੁੱਡ ਲਾਈਕ ਟੂ ਸਪੀਕ ਫਿਊ ਵਰਡਸ ਇਨ ਇੰਗਲਿਸ਼ ਅਬਾਊਟ ਡਾਕਟਰ ਭੀਮ ਰਾਓ ਅੰਬੇਦਕਰ ਫਾਰ ਅਵਰ ਯੰਗ ਜਨਰੇਸ਼ਨ ਐਂਡ ਇੰਗਲਿਸ਼ ਸਪੀਕਿੰਗ ਫਰੈਂਡਸ। The great philosopher Dr. Bhimrao Ambedkar was
ਐਂਥਰੋਪੋਲੋਜਿਸਟ, ਜੂਰੀਸਟ, ਇਕਨੋਮਿਸਟ, ਪੋਲੀਟੀਸ਼ੀਅਨ ਐਂਡ ਸੋਸ਼ਲ ਰਿਫੋਰਮਰ। ਹੀ ਵਾਜ਼ ਅ ਲੀਡਰ ਆਫ ਦ ਦਲਿਤਸ, ਸ਼ਡਿਊਲਡ ਕਾਸਟ ਐਂਡ ਲੋ ਮਿਨਿਸਟਰ ਆਫ ਦ ਗਵਰਨਮੈਂਟ ਆਫ ਇੰਡੀਆ, ਲੋ ਮਿਨਿਸਟਰ ਆਫ ਦ ਗਵਰਨਮੈਂਟ ਆਫ ਇੰਡੀਆ 1947 ਟਿਲ 1951। He was born of the Dalit family of Western India. He was a boy humiliated by his high caste school fellows. His father, Aramji Sakpal, was an officer in the Indian Army, awarded a scholarship by the Gaikwad, ruler of Baroda. He studied at universities in the United States, Britain, and Germany. He entered the Baroda Public Services at the Gaikwad request, but again ill-treated by his high caste colleagues, he turned to legal practice and to teaching. He soon established his leadership, founded several journals on their behalf, and succeeded in obtaining special representation for them in the Legislative Council of Government. Contesting Mahatma Gandhi to speak for Dalits, he wrote, "What Congress and Gandhiji have done to the untouchables," in October 1956, he renounced Hinduism and became a Buddhist together with about 2 lakh fellow Dalits at a ceremony in Nagpur. Dr. Bhimrao's book, The Buddha and His Dhamma, appeared in 1957. A well-known advocate, Mr. Ramsroop from Bradford, written these words as a foreword in the beginning of my published book, The Great Revolutionary Leader, Dr. Bhimrao Ambedkar. Yes, we are talking about the India's great revolutionary leader, Dr. Bhimrao Ambedkar, who was affectionately known as Baba Sahib. After completing his studies, Baba Sahib organized, united, and inspired classes in India to effectively use all political means towards their goal of social equality. It's impossible to even attempt to explain or discuss his legacy other than give few examples of his contribution within such a short period of time. Baba Sahib's main emphasis had been to advocate equal rights, political representations, education, and participation in public services. He made representations to the South Bahru Committee in 1919, when the British government was considering reform of the Government of India Act 1919. He argued that the depressed classes were a distinct community in Indian society. They did not have same interests
as Hindu, therefore he should have rights and obligations as Hindu, Muslim, Sikhs and Christians. Baba Sahib was successful and convinced the committee that there was a community that had distinct identity and therefore required separate representations from Hindus. The British government passed an act with a clause that at the end of 10 years after passing of this act, a statutory commission would be appointed to consider the issue. This was the normal tactics of the government because of did not wish the deal to deal with the issue that still has not been implemented. He was the founder of Scheduled Caste Federation, Samta Sainik Dal, Independent Labour Party, Buddhist Society of India. Dr. Bhimrao Ambedkar was the chairman of the Constitution Drafting Committee. Dr. Bhimrao Ambedkar died 6th of December 1956 in Delhi. His first award, Bharat Ratna, 1990, and second award, the Greatest Indian, 2012. Thanks. 2 saal pehla saadi chhap chuki kitab Mahan Inqilabi Leader Dr. Bhimrao Ambedkar de safa 105 te Shri Ashwani Kumar Kaler Bradford dasde han saade pind da naam Boota Mandi hai jo zila Jalandhar vich hai. Dr. Bhimrao Ambedkar ji ਸਨ 1951 ਵਿੱਚ ਸਾਡੇ ਘਰ ਪਰਿਵਾਰ ਵਿੱਚ ਆਏ ਸਨ। ਮੇਰੇ ਡੈਡੀ ਜੀ ਦਾ ਨਾਂ ਸ਼੍ਰੀ ਤੁਲਸੀ ਰਾਮ ਕਲੇਰ, ਬਾਬਾ ਜੀ ਦਾ ਨਾਂ ਗੁਲਾਬ ਰਾਮ, ਸ਼੍ਰੀ ਗੁਲਾਬ ਰਾਮ ਕਲੇਰ ਸੀ। ਮੇਰੇ ਚਾਚਾ ਜੀ ਦਾ ਨਾਂ ਸ਼੍ਰੀ ਸੰਤ ਰਾਮ ਕਲੇਰ ਸੀ, ਜੋ ਜਾਣੇ ਪਛਾਣੇ ਇਨਕਲਾਬੀ ਸ਼ਾਇਰ ਸਨ। ਉਹਨਾਂ ਦਾ ਤਖਲਸ ਸ਼੍ਰੀ ਪ੍ਰੀਤਮ ਰਾਮਦਾਸਪੁਰੀ ਸੀ, ਜੋ 27 ਅਕਤੂਬਰ ਸੰਨ 1951 ਵਿੱਚ ਆਪਣੀ ਬਿਊਕ ਕਾਰ ਵਿੱਚ ਡਾਕਟਰ ਭੀਮਰਾਓ ਅੰਬੇਡਕਰ ਅਤੇ ਉਹਨਾਂ ਦੀ ਪਤਨੀ ਮਿਸਿਸ ਅੰਬੇਡਕਰ ਜੀ ਨੂੰ ਸ੍ਰੀ ਅੰਮ੍ਰਿਤਸਰ ਦੇ ਹਵਾਈ ਅੱਡੇ ਤੋਂ ਆਪਣੇ ਘਰ ਬੂਟਾ ਮੰਡੀ ਲਿਆਏ ਸਨ। ਕੁਝ ਦਿਨ ਸਾਡੇ ਘਰ ਰਹਿਣ ਤੋਂ ਬਾਅਦ ਸ਼੍ਰੀ ਪ੍ਰੀਤਮ ਰਾਮਦਾਸਪੁਰੀ ਜੀ ਡਾਕਟਰ ਭੀਮਰਾਓ ਅੰਬੇਡਕਰ ਅਤੇ ਉਹਨਾਂ ਦੀ ਪਤਨੀ ਨੂੰ ਲੈ ਕੇ ਜਲੰਧਰ, ਲੁਧਿਆਣਾ ਅਤੇ ਪਟਿਆਲਾ ਦੀਆਂ ਰੈਲੀਆਂ ਵਿੱਚ ਸ਼ਾਮਲ ਹੋਈ, ਜਿੱਥੇ ਹਜ਼ਾਰਾਂ ਲੋਕਾਂ ਨੇ ਭੀਮ ਰਾਓ ਜੀ ਦੇ ਭਾਸ਼ਣ ਸੁਣੇ। ਸਾਰਾ ਸਮਾਂ ਸ਼੍ਰੀ ਪ੍ਰੀਤਮ ਰਾਮਦਾਸਪੁਰੀ ਜੀ ਡਾਕਟਰ ਭੀਮ ਰਾਓ ਅੰਬੇਡਕਰ ਅਤੇ ਉਹਨਾਂ ਦੀ ਪਤਨੀ ਦੇ ਨਾਲ ਨਾਲ ਰਹੇ ਅਤੇ ਅਖੀਰ ਉਹਨਾਂ ਨੂੰ ਉਹਨਾਂ ਦੇ ਘਰ ਦਿੱਲੀ ਪਹੁੰਚਾਉਣ ਵੀ ਗਏ। ਵਾਹੀ ਵਾਹ। ਸ਼੍ਰੀ ਸੋਹਣ ਲਾਲ ਸ਼ਾਸਤਰੀ ਆਪਣੀ ਹਿੰਦੀ ਕਿਤਾਬ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਮੇਂ ਲਿਖਤੇ ਹੈ, ਸਤਾਰਾ ਕੇ ਹਾਈ ਸਕੂਲ ਮੇਂ ਏਕ ਅਧਿਆਪਕ ਥਾ ਜੋ ਆਪਣੇ ਨਾਮ ਕੇ ਸਾਥ ਅੰਬੇਡਕਰ ਲਿਖਤਾ ਥਾ। ਉਸ ਅਧਿਆਪਕ ਕੋ ਭੀਮ ਰਾਓ ਕੇ ਜ਼ਹੀਨ ਔਰ ਕਾਬਲੀਅਤ ਸੇ ਭਰਪੂਰ ਹੋਨੇ ਕੇ ਕਾਰਨ ਕੁਦਰਤੀ ਪਿਆਰ ਥਾ। ਵੋ ਟੀਚਰ ਆਪਣੇ ਖਾਨੇ ਮੇਂ ਸੇ
ਦਾਲ ਚਾਵਲ ਭੀਮ ਰਾਵ ਕੋ ਖਾਣੇ ਕੋ ਦੇਤਾ ਥਾ ਔਰ ਗਰੀਬ ਬੱਚੋਂ ਕੀ ਪੜ੍ਹਾਈ ਮੇਂ ਕੋਈ ਕਮੀ ਨਹੀਂ ਹੋਣੇ ਦੇਤਾ ਥਾ। ਟੀਚਰ ਜਾਣਤਾ ਥਾ ਕਿ ਗਰੀਬੀ ਪਰਮਾਤਮਾ ਕਾ ਸਰਾਪ ਹੈ, ਵੋ ਕਿਸੀ ਵੀ ਬੱਚੇ ਕੇ ਸਾਥ ਜ਼ਿਆਦਤੀ ਬਰਦਾਸ਼ਤ ਨਹੀਂ ਕਰਤਾ ਥਾ। ਬੱਚੋਂ ਕੀ ਪੜ੍ਹਾਈ ਸੰਬੰਧੀ ਮੁਸ਼ਕਲੋਂ ਕਾ ਹੱਲ ਕਿਸੀ ਨਾ ਕਿਸੀ ਤਰੀਕੇ ਸੇ ਨਿਕਾਲ ਹੀ ਲੇਤਾ ਥਾ। ਭੀਮ ਰਾਓ ਉਸ ਅਧਿਆਪਕ ਕੀ ਹਮਦਰਦੀ ਭਾਵਨਾ ਦੇਖ ਕਰ ਪ੍ਰਭਾਵਿਤ ਹੁਆ, ਇਤਨਾ ਮੁਤਾਸਰ ਹੁਆ ਕਿ ਉਸਨੇ ਆਪਣੇ ਨਾਮ ਕੇ ਸਾਥ ਸਕਪਾਲ ਕੀ ਜਗ੍ਹਾ ਅੰਬੇਡਕਰ ਲਿਖਣਾ ਸ਼ੁਰੂ ਕਰ ਦਿਆ। ਇਹ ਸੱਚੇ ਭੜਕੌੜੇ ਸ਼ਬਦ ਲਿਖਦਿਆਂ ਮੈਨੂੰ ਬੜੀ ਤਕਲੀਫ ਹੋ ਰਹੀ ਹੈ ਕਿ ਹਾਈ ਸਕੂਲ ਵਿੱਚ ਭੀਮ ਰਾਓ ਅਤੇ ਆਨੰਦ ਰਾਓ ਨੂੰ ਅਛੂਤ ਹੋਣ ਕਰਕੇ ਕਮਰੇ ਦੇ ਕੋਨੇ ਵਿੱਚ ਬਿਠਾਇਆ ਜਾਂਦਾ ਸੀ। ਉਹ ਦੋਵੇਂ ਭਰਾ ਪਾਟੇ ਪੁਰਾਣੇ ਟਾਟ ਤੱਪੜ ਉੱਤੇ ਬੈਠਦੇ ਸਨ ਜੋ ਘਰੋਂ ਲੈ ਕੇ ਆਉਂਦੇ ਸਨ। ਉਹਨਾਂ ਨੂੰ ਮਹਿਸੂਸ ਹੁੰਦਾ ਸੀ ਜਿਵੇਂ ਕੰਡਿਆਂ ਉੱਤੇ ਚੱਲ ਰਹੇ ਹੋਣ। ਪਿਆਸ ਲੱਗਣ 'ਤੇ ਉਹਨਾਂ ਦੇ ਮੂੰਹ ਵਿੱਚ ਪਾਣੀ ਫਾਸਲਾ ਰੱਖ ਕੇ ਉੱਚਾ ਰੱਖ ਕੇ ਪਾਇਆ ਜਾਂਦਾ ਸੀ ਤਾਂ ਕਿ ਬਰਤਨ ਸਰੀਰ ਨਾਲ ਛੋਹ ਨਾ ਸਕੇ। ਇਉਂ ਜਾਪਦਾ ਸੀ ਜਿਵੇਂ ਉਹ ਅੰਗਾਰਿਆਂ 'ਤੇ ਤੁਰ ਰਹੇ ਹੋਣ। ਸਕੂਲ ਦੇ ਅਧਿਆਪਕ ਦੋਹਾਂ ਭਰਾਵਾਂ ਦੀ ਕਿਸੇ ਵੀ ਚੀਜ਼ ਨੂੰ ਗਲਤੀ ਨਾਲ ਵੀ ਹੱਥ ਨਹੀਂ ਸਨ ਲਾਉਂਦੇ। ਇਹਨਾਂ ਨੇ ਬੱਚਿਆਂ ਦਾ ਜੂਣਾ ਹਰਾਮ ਕਰ ਰੱਖਿਆ ਸੀ। ਇਹਨਾਂ ਦੀਆਂ ਅਭਿਆਸ ਕਾਪੀਆਂ ਐਕਸਰਸਾਈਜ਼ ਬੁੱਕਸ ਵੀ ਸਵਰਨ ਜਾਤੀ ਦੇ ਅਧਿਆਪਕ ਨਹੀਂ ਸਨ ਦੇਖਦੇ। ਅੱਧ ਖਿੜਿਆ ਫੁੱਲ ਬਾਲਕ ਭੀਮ ਰਾਓ ਸੋਚਦਾ, ਮੈਂ ਵੱਡਾ ਹੋ ਕੇ ਇਸ ਧਰਮ ਵਿੱਚੋਂ ਬਾਹਰ ਨਿਕਲ ਜਾਵਾਂਗਾ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬੰਸਰੀ। ਕੁਝ ਅਧਿਆਪਕ ਦੋਹਾਂ ਭਰਾਵਾਂ ਨਾਲ ਗੱਲ ਕਰਨੀ ਜਾਂ ਸਵਾਲ ਪੁੱਛਣਾ ਵੀ ਪਸੰਦ ਨਹੀਂ ਸਨ ਕਰਦੇ। ਭੀਮ ਰਾਓ ਸੋਚਦਾ, ਹੱਦ ਹੋ ਗਈ, ਇਹ ਵੀ ਕੀ ਜ਼ਿੰਦਗੀ ਹੈ, ਇਹ ਕੋਈ ਦਸਤੂਰ ਹੈ, ਕਾਇਦਾ ਹੈ, ਸਲਾਮ ਨਾ ਦੁਆ, ਅਦਬ ਨਾ ਲਿਹਾਜ਼, ਮੈਂ ਆਪਣੀ ਜ਼ਿੰਦਗੀ ਨੂੰ ਕਿੰਨਾ ਕੁ ਚਿਰ ਰੋਂਦੇ ਹੋਏ ਦੇਖ ਸਕਦਾ ਹਾਂ। ਛੂਟ ਵੱਟ ਦਾ ਘਰੋਂ ਅੰਬੇਡਕਰ ਭੱਜ ਭੱਜ ਕਰਦਾ ਕਾਰ ਵਿਹਾਰ, ਔਰਤਾਂ ਨੂੰ ਪੂਰਾ ਮਾਣ ਦਿਵਾਵੇ, ਮਾਂ ਵਿੱਚੋਂ ਕਰੋ ਰੱਬੀ ਦੀਦਾਰ, ਮਾਂ ਸਮਾਜ ਦੀ ਸਿਰਜਣਹਾਰੀ, ਗੁਰੂ ਨਾਨਕ ਸਾਹਿਬ ਕਿਹਾ ਪੁਕਾਰ, ਜ਼ਖਮੀ ਨੇ ਸੱਚੀ ਗੱਲ ਵਿਚਾਰੀ, ਪੂਰੇ ਕਰ ਰਿਹਾ ਸਭ ਇਕਰਾਰ। ਹਾਂਜੀ ਭੈਣ ਜੀ। ਹਾਂਜੀ ਭਾਜੀ, ਹਾਂਜੀ, ਇਸ ਤਰ੍ਹਾਂ ਕਰਦੇ ਕਰਦੇ ਕਹਿੰਦੇ ਹਨ ਕਿ 1930 ਵਿੱਚ ਡਾਕਟਰ ਭੀਮ ਜੀ ਨੇ ਨਾਸਕ ਦੇ ਕਾਲਾ ਰਾਮ ਮੰਦਰ ਵਿੱਚ ਅਛੂਤ ਜਾਤੀ ਦੇ ਮੰਦਰ ਪ੍ਰਵੇਸ਼ ਅਧਿਕਾਰ ਵਾਸਤੇ ਕਦਮ ਉਠਾਏ ਅਤੇ ਸਭ ਨੂੰ ਬਰਾਬਰੀ ਇੱਜ਼ਤ ਦੇ ਤਾਂ ਕਿ ਉਹਨਾਂ ਨੂੰ ਸਾਰਿਆਂ ਨੂੰ ਬਰਾਬਰੀ ਇੱਜ਼ਤ ਤੇ ਨਿਆਂ ਮਿਲੇ, ਅਤੇ ਨਾਲ ਹੀ ਇੱਕ ਅਖਬਾਰ ਛਪਾਈ ਤਾਂ ਕਿ ਲੋਕਾਂ ਵਿੱਚ ਜਾਗ੍ਰਿਤੀ ਆਵੇ ਅਤੇ ਆਪਣੇ ਬਣਦੇ ਹੱਕ ਲੈਣ ਦੇ ਉਹ ਲਈ ਖੜੇ ਹੋ ਜਾਣ। ਸੋ ਇਸ ਤਰ੍ਹਾਂ 1931 ਵਿੱਚ ਗਾਂਧੀ ਜੀ ਨਾਲ ਇਹਨਾਂ ਦੀ ਮੁਲਾਕਾਤ ਹੋਈ ਅਤੇ ਗੱਲਬਾਤ ਵਿੱਚ ਅਛੂਤ ਜਾਤੀ ਦੇ ਲੋਕਾਂ ਦੇ ਹੱਕਾਂ ਦੀ ਗੱਲ ਸਾਂਝੀ ਕੀਤੀ, ਪਰ ਵੈਰ ਵਿਰੋਧ ਹੋਇਆ, ਗੱਲ ਕਿਤੇ ਨਹੀਂ ਨਿਬੜੀ। ਪਰ ਅਛੂਤ ਜਾਤੀ ਵਾਲੇ ਲੋਕ ਹੁਣ ਪਹਿਲਾਂ ਨਾਲੋਂ ਤਾਕਤਵਰ ਹੋ ਗਏ ਸਨ ਅਤੇ ਉਹਨਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਸ ਨੂੰ ਹਜ਼ਾਰਾਂ ਸਾਲ ਤੋਂ ਜਿਹੜੇ ਸੁੱਤੇ ਲੋਕਾਂ ਨੂੰ ਲੂਣਿਆ ਤੇ ਜਗਾਇਆ ਅਤੇ ਜਨਤਾ ਦੇ ਦਿਲਾਂ ਵਿੱਚ ਜੋਸ਼ ਅਤੇ ਹੋਸ਼ ਪੈਦਾ ਕੀਤਾ, ਐਸੀ ਜਵਾਲਾ ਵਾਲੀ ਕਹਿੰਦੇ ਆ ਜਵਾਲਾ ਵਾਲੀ ਇਹਨਾਂ ਨੇ ਪਾਈ ਕਿ ਸਾਰੇ ਜ਼ਬਰਦਸਤ ਕ੍ਰਾਂਤੀ ਆ ਗਈ, ਸਾਰੇ ਭਾਰਤ ਵਿੱਚ ਕ੍ਰਾਂਤੀ ਆ ਗਈ। ਕਹਿੰਦੇ ਹਨ ਕਿ ਵਿਦਿਆ ਹੈ ਅਨਮੋਲ ਖਜ਼ਾਨਾ, ਵਿਦਿਆ ਹੈ ਅਨਮੋਲ ਖਜ਼ਾਨਾ, ਸਾਰੀ ਦੁਨੀਆਂ ਪਾਣੀ ਭਰਦੀ, ਹੱਕ
ਫਰਜ਼ ਸਿਖਾਏ ਵਿਦਿਆ ਕਿਸੇ ਮੈਦਾਨ ਨਹੀਂ ਹਰਦੀ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਸੁੱਚੀ ਖੇਤੀ ਕਰਦੀ ਵਿਦਿਆ ਵੱਡੀ ਤਾਕਤ ਜ਼ਖਮੀ ਵਿਦਿਆ ਵੱਡੀ ਤਾਕਤ ਜ਼ਖਮੀ ਕੁੱਲ ਲੁਕਾਈ ਆਦਰ ਕਰਦੀ ਸੋ ਵਿਦਿਆ ਇੱਕ ਬਹੁਤ ਵੱਡਾ ਗਹਿਣਾ ਹੈ ਕਹਿੰਦੇ ਹਨ ਕਿ ਡਾਕਟਰ ਭੀਮ ਰਾਏ ਨੇ ਕੁਝ ਸ਼ਰਤਾਂ ਮਨਾ ਕੇ ਇਸ ਸਮਝੌਤੇ ਵਿੱਚ ਕਹਿੰਦੇ ਹਨ ਕਿ ਪੁੰਨਾ ਪੈਕਟ ਉੱਤੇ ਦਸਤਖਤ ਕਰ ਦਿੱਤੇ ਫਿਰ ਗਾਂਧੀ ਜੀ ਇਸ ਸਮਝੌਤੇ ਅਨੁਸਾਰ ਅਛੂਤ ਜਾਤੀ ਦੇ ਲੋਕਾਂ ਵਾਸਤੇ ਬਹੁਤ ਤਕਦੀਰਾਂ ਕੀਤੀਆਂ ਪਰ ਬਹੁਤ ਛੇਤੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਅਸਲੀ ਲੀਡਰ ਡਾਕਟਰ ਭੀਮ ਰਾਓ ਜੀ ਹੈ ਜੋ ਆਪਣੀ ਕੌਮ ਦੇ ਕਿਸੇ ਵੀ ਕੰਮ ਵਿੱਚ ਆਲਸ ਜਾਂ ਅਲਗੈਜ਼ੀ ਨਹੀਂ ਕਰਦੇ ਸੋ ਇਹ ਸੰਘਰਸ਼ ਨਾਲ ਡਾਕਟਰ ਭੀਮ ਰਾਓ ਜੀ ਦੇ ਮਾਨਸਿਕ ਕਹਿੰਦੇ ਸਰੀਰ ਨਾਲ ਉਹਨਾਂ ਦੀ ਕੁਛ ਹਾਲਤ ਖਰਾਬ ਹੋ ਗਈ ਪਰ ਬਿਮਾਰ ਹੋ ਗਏ ਪਰ ਕੁਝ ਦਿਨਾਂ ਪਿੱਛੋਂ ਆਰਾਮ ਕਰਨ ਤੋਂ ਬਾਅਦ ਭੀਮ ਰਾਓ ਜੀ ਬੰਬਈ ਵਿੱਚ ਆਏ ਇੱਕ ਘਰ ਬਣਾਇਆ ਕਹਿੰਦੇ ਹਨ ਜਿਸ ਦਾ ਨਾਮ ਰਾਜਗ੍ਰਹਿ ਰੱਖਿਆ ਇਸ ਘਰ ਵਿੱਚ ਇਸ ਤਰ੍ਹਾਂ ਦਾ ਬਣਾਇਆ ਕਿ ਬਾਹਰੋਂ ਤਾਂ ਇੱਕ ਸਧਾਰਨ ਜਿਹਾ ਬੰਗਲੇ ਵਾਂਗੂ ਦਿਸਦਾ ਸੀ ਪਰ ਅੰਦਰੋਂ ਇੱਕ ਬਹੁਤ ਵੱਡੀ ਲਾਇਬ੍ਰੇਰੀ ਇਹਨਾਂ ਨੇ ਬਣਾਈ ਜੋ ਸਾਰੇ ਇੰਡੀਆ ਵਿੱਚ ਬੇਮਿਸਾਲ ਹੈ ਇੰਨੀ ਵੱਡੀ ਲਾਇਬ੍ਰੇਰੀ ਬਣਾਈ ਇਹਨਾਂ ਨੇ ਸੋ ਇਸ ਦੇ ਨਾਲ ਕਹਿੰਦੇ ਹਨ ਕਿ 1932 ਵਿੱਚ ਆਪ ਇੰਡੀਆ ਕੰਸਟੀਟਿਊਸ਼ਨ ਫਾਰਮ ਵਿੱਚ ਸੰਬੰਧੀ ਜੁਆਇੰਟ ਪਾਰਲੀਮੈਂਟ ਕਮੇਟੀ ਦੇ ਮੈਂਬਰ ਬਣ ਗਏ 1935 ਡਾਕਟਰ ਭੀਮ ਰਾਓ ਅੰਬੇਦਕਰ ਦੀ ਪਤਨੀ ਸ਼੍ਰੀਮਤੀ ਰਾਮਾਬਾਈ ਨੇ ਦੇਹਾਂਤ ਹੋ ਗਿਆ ਕਹਿੰਦੇ ਹਨ ਕਿ ਇਸ ਤੋਂ ਬਾਅਦ 1935 ਵਿੱਚ ਖਬਰ ਫੈਲ ਗਈ ਕਿ ਡਾਕਟਰ ਭੀਮ ਰਾਓ ਹੁਣਾਂ ਨੇ ਆਪਣਾ ਧਰਮ ਬਦਲੀ ਕਰਨ ਦੀ ਸੂਚਨਾ ਦੇ ਦਿੱਤੀ ਤਾਂ ਸਾਰੇ ਭਾਰਤ ਵਿੱਚ ਤਰਥੱਲੀ ਮੱਚ ਗਈ ਇਸ ਕਾਨਫਰੰਸ ਦੇ ਵਿੱਚ ਡਾਕਟਰ ਭੀਮ ਰਾਓ ਨੇ ਹਿੰਦੂ ਧਰਮ ਤੇ ਜਾਤ ਨੂੰ ਬਾਰੇ ਦੱਸਿਆ ਕਿ ਜੋ ਧਰਮ ਸਾਨੂੰ ਇਨਸਾਨੀਅਤ ਦੇ ਮੁੱਢਲੇ ਅਧਿਕਾਰ ਨਹੀਂ ਦੇ ਸਕਦਾ ਉਸ ਤੋਂ ਖਾਲੀ ਰਹਿਣਾ ਹੀ ਜਾਂ ਉਸਨੂੰ ਛੱਡ ਦੇਣਾ ਚਾਹੀਦਾ ਹੈ ਮੈਂ ਹਿੰਦੂ ਧਰਮ ਵਿੱਚ ਪੈਦਾ ਹੋਇਆ ਹਾਂ ਕਹਿੰਦੇ ਹਨ ਪਰ ਇਹ ਮੇਰੇ ਵੱਸ ਦੀ ਗੱਲ ਨਹੀਂ ਇਹ ਸੱਚ ਹੈ ਕਿ ਇਹਨਾਂ ਦੇ ਇਹ ਸੱਚਮੁੱਚ ਕਰ ਦਿਖਾਇਆ ਕਿ ਨਾਗਪੁਰ ਵਿੱਚ ਬੁੱਧ ਧਰਮ ਇਹਨਾਂ ਨੇ ਸਵੀਕਾਰ ਕਰ ਲਿਆ 1935 ਵਿੱਚ ਡਾਕਟਰ ਭੀਮ ਰਾਓ ਗੌਰਮੈਂਟ ਲੋਅ ਕਾਲਜ ਬੰਬਈ ਦੇ ਪ੍ਰਿੰਸੀਪਲ ਬਣ ਗਏ ਇੱਕ ਕਿਤਾਬ ਜਿਸ ਦਾ ਨਾਮ ਜਾਤ ਪਾਤ ਦਾ ਸਰਵਨਾਸ਼ ਇਹਨਾਂ ਨੇ ਲਿਖੀ ਸੱਚਮੁੱਚ ਸੁੱਖ ਨਾਲ ਜਿਉਂਦੇ ਰਹਿਣਾ ਚਾਹੁੰਦੇ ਹੋ ਤਾਂ ਜਾਤ ਪਾਤ ਨੂੰ ਖਤਮ ਕਰ ਦਿਓ ਇਹ ਕਿਤਾਬ ਵਿੱਚ ਇਹੀ ਸੀਗਾ ਕਿ ਜੇ ਸੱਚਮੁੱਚ ਤੁਸੀਂ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਜਾਤ ਪਾਤ ਦੇ ਇਹਨੂੰ ਖਤਮ ਕਰ ਦਿਓ 1935 ਦੇ ਕਾਨੂੰਨ ਇੰਡੀਆ ਐਕਟ ਵਿੱਚ ਇਹਨਾਂ ਨੇ ਚੋਣ ਪਾਈ ਅਤੇ ਕਈ ਪਾਰਟੀਆਂ ਬਣਾਈਆਂ ਜਿਸ ਦਾ ਨਾਂ ਇੰਡੀਅਨ ਇੰਡੀਪੈਂਡੈਂਸ ਲੇਬਰ ਪਾਰਟੀ ਬਣ ਗਿਆ 1941 ਵਿੱਚ ਬੰਬਈ ਦੇ ਗਵਰਨਰ ਨੂੰ ਮਨਾ ਲਿਆ ਕਿ ਮਹਾਰ ਜਾਤੀ ਦੇ ਲੋਕਾਂ ਵਾਸਤੇ ਫੌਜੀ ਪਾਰਟੀ ਦੇ ਦਰਵਾਜ਼ੇ ਖੋਲ੍ਹ ਦਿੱਤੇ ਜਾਣ 1945 ਵਿੱਚ ਭੀਮ ਰਾਓ ਹੁਣਾਂ ਪੀਪਲ ਐਜੂਕੇਸ਼ਨ ਸੁਸਾਇਟੀ ਸਥਾਪਿਤ ਕੀਤੀ 15 ਅਗਸਤ 1947 ਨੂੰ ਭਾਰਤ ਆਜ਼ਾਦ ਹੋ ਗਿਆ ਪੰਡਿਤ ਜਵਾਹਰ ਲਾਲ ਨਾਲ ਨਹਿਰੂ ਦੇ ਡਾਕਟਰ ਭੀਮ ਰਾਓ ਨੂੰ ਆਪਣੇ ਮੰਤਰੀ ਮੰਡਲ ਵਿੱਚ ਸ਼ਾਮਿਲ ਕਰ ਦਿੱਤਾ ਸੱਦਾ ਭੇਜਿਆ ਅਤੇ ਇਹ ਪ੍ਰਵਾਨ ਕੀਤਾ ਉਹਨਾਂ ਨੇ ਸੋ ਭਾਰਤ ਦੇ ਕਾਨੂੰਨ ਮੰਤਰੀ ਦੀ ਕੁਰਸੀ ਸੰਭਾਲੀ ਅਤੇ ਸੰਵਿਧਾਨ ਬਣਾਉਣ ਵਾਲੀ ਕਮੇਟੀ ਬਣਾਈ ਕਹਿੰਦੇ ਹਨ ਕਿ ਸੰਵਿਧਾਨ ਜੋ ਕਿ ਕੰਸਟੀਟਿਊਸ਼ਨ ਇੰਡੀਆ ਦੀ ਇਹਨਾਂ ਨੇ ਬਣਾਈ ਕੁਝ ਮਹੀਨਿਆਂ ਵਿੱਚ ਬੜੀ ਸਖ਼ਤ ਮਿਹਨਤ ਕਰਕੇ ਵਿਧਾਨ ਤਿਆਰ ਕਰ ਦਿੱਤਾ ਇਹ ਆਜ਼ਾਦ ਸੰਵਿਧਾਨ ਨੂੰ ਬਣਾਉਣ ਵਾਲਾ ਉਹੀ ਡਾਕਟਰ ਭੀਮ ਰਾਓ ਅੰਬੇਦਕਰ ਸੀ ਜਿਸ ਨੂੰ ਅਛੂਤ ਸਮਝਿਆ ਜਾਂਦਾ ਸੀ ਇਹ ਮਹਾਨ ਕਾਰਜ ਕਰਨ ਨਾਲ ਡਾਕਟਰ ਭੀਮ ਰਾਓ ਦੀ ਚਰਚਾ ਯੂਰਪ ਅਤੇ ਅਮਰੀਕਾ ਤੱਕ ਪਹੁੰਚ ਗਈ ਕਹਿੰਦੇ ਹਨ ਕਿ ਰੰਗ ਨਸਲ ਜਾਤ ਦੇ ਭੇਦ ਨੂੰ ਇੱਕ ਕੋੜ ਕਹੇ ਇੱਕ ਪਾਪ ਕਹੇ
ਇਹਨਾਂ ਊਚ ਨੀਚ ਦਿਆਂ ਭਰਮਾਂ ਨੂੰ ਸੱਚਮੁੱਚੀ ਖਲਕਤ ਤਾਹੀਂ ਸਰਾਪ ਕਹੇ। ਪੜ੍ਹ ਲਿਖ ਕੇ ਮਰਜ਼ ਪਹਿਚਾਣ ਲਈ, ਮਸੀਹਾ ਬਣ ਖੜੇ ਗਰੀਬਾਂ ਲਈ, ਦੇ ਵੋਟ ਦਾ ਹੱਕ ਮਜ਼ਲੂਮ ਤਾਈਂ ਉੱਚੀ ਤੇ ਲੈ ਪਰਮਾਣ ਲਈ, ਭੀਮ ਰਾਓ ਦੀ ਯੋਗਤਾ ਦੇ ਸਦਕੇ ਭਾਰਤ ਦੇਸ਼ ਦਾ ਜੋ ਸੰਵਿਧਾਨ ਲਿਖੇ, ਬਰਾਬਰਤਾ ਦਾ ਹੋਕਾ ਦਿੱਤਾ, ਬਰਾਬਰਤਾ ਦਾ ਹੋਕਾ ਦਿੱਤਾ, ਭਾਰਤ ਦੀ ਜਨਤਾ ਜਨਤਾ ਤਾਰ ਲਈ ਏਕਤਾ ਦਾ ਨਹਿਰਾ ਲਗਾਇਆ, ਦੈਂਤ ਵਿਕਤੇ ਮਾਰਨ ਲਈ, ਹੱਕ ਨਿਆਂ ਲਈ ਲੜਨ ਜੁੜਨ ਲਈ, ਜੋੜ ਨਹੀਂ ਗੋਲੀ ਸਿੱਕੇ ਦੀ, ਘੋਲ ਕ੍ਰਾਂਤੀ ਦੀ ਸਿਆਹੀ ਦਵਾਤ ਅੰਦਰ ਚੁੱਕੀ ਕਲਮ ਬਣ ਬਲਵਾਨ ਲਿਖੇ, ਭੀਮ ਰਾਓ ਦੀ ਯੋਗਤਾ ਦੇ ਸਦਕੇ ਭਾਰਤ ਦੇਸ਼ ਦਾ ਜੋ ਸੰਵਿਧਾਨ ਲਿਖੇ। ਕਹਿੰਦੇ ਹਨ ਕਾਇਰ ਦੇ ਡਰਪੋਕ ਦੇ ਲੱਛਣ, ਕਾਇਰ ਤੇ ਡਰਪੋਕ ਦੇ ਲੱਛਣ ਹੋਵੇ ਜ਼ੁਲਮ ਦਾ ਮੀਚ ਲਏ ਅੱਖਾਂ ਨੂੰ, ਹੱਕ ਭੀਖ ਨਹੀਂ, ਹੱਕ ਭੀਖ ਨਹੀਂ ਖੋਇਆ ਮਿਲਦੇ ਨੇ, ਦੱਸਿਆ ਇੰਜ ਲੜਨਾ ਹੱਕਾਂ ਲਈ, ਪਰਵਾਹ ਨਹੀਂ ਜੇ ਹੋਰ ਗਰੀਬੀ ਹੈ, ਗੈਰਤ ਲਈ ਜੁੜਨਾ ਹੱਕ ਸਾਡਾ ਹੈ, ਕੋਹਾਂ ਦੂਰ ਵਿਤਰੇ ਕਰ ਦਿੱਤੇ ਸਭ ਸਾਂਝੇ ਹੱਕ, ਸਨਮਾਨ ਮਿ ਲਿਖੇ ਭੀਮ ਰਾਓ ਜੀ ਯੋਗਤਾ ਦੇ ਸਦਕੇ ਭਾਰਤ ਦੇਸ਼ ਦਾ ਜੋ ਸੰਵਿਧਾਨ ਲਿਖੇ। ਕਹਿੰਦੇ ਹਨ ਕਿ 19 ਅਗਸਤ ਨੂੰ ਉਹਨਾਂ ਨੇ ਸੰਵਿਧਾਨ ਡਰਾਫਟ ਕਮੇਟੀ ਦਾ ਨਵਾਂ ਸੰਵਿਧਾਨ ਲਿਖਣ ਲਈ ਸੰਵਿਧਾਨ ਬਾਬਾ ਸਭਾ ਦੁਆਰਾ ਨਿਯਤ ਕੀਤਾ ਗਿਆ। ਬੇਕੰਬ ਇਹ ਕਹਿੰਦੇ ਹਨ ਕਿ ਬਹੁਤ ਪੜ੍ਹਾਈ ਕਰਕੇ ਇਹਨਾਂ ਨੇ, ਇਸ ਦੇ ਨਾਲ ਨਾਲ ਕਹਿੰਦੇ ਹਨ ਕਿ ਇਹ ਬਿਮਾਰ ਸਨ, ਇਹਨਾਂ ਨੂੰ ਡਾਇਬਟੀਜ਼ ਸੀ ਪਰ ਰੋਗ ਦੇ ਪੀੜਤ ਸਨ, ਫਿਰ ਵੀ 6 ਦਸੰਬਰ 1956 ਨੂੰ ਆਪਣੇ ਦਿੱਲੀ ਵਾਲੇ ਨਿਵਾਸ ਸਥਾਨ ਤੇ ਇਹਨਾਂ ਦਾ ਸਰਗਵਾਸ ਹੋ ਗਿਆ। ਉਹਨਾਂ ਨੇ ਭਾਰਤੀ ਸਮਾਜ ਲਈ ਜੋ ਕੁਰਬਾਨੀਆਂ ਕੀਤੀਆਂ ਹਨ ਉਹ ਨਾ ਭੁੱਲਣ ਯੋਗ ਹਨ। ਉਹਨਾਂ ਨੇ ਆਪਣਾ ਸਾਰਾ ਜੀਵਨ ਸਮਾਜ ਭਲਾਈ ਦੇ ਲੇਖੇ ਲਾ ਦਿੱਤਾ। ਅੱਜ ਵੀ ਕਹਿੰਦੇ ਹਨ ਕਿ 14 ਅਪ੍ਰੈਲ ਦਾ ਹਰ ਸਾਲ ਦਾ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਹੈ। ਇਸ ਦੇ ਨਾਲ ਕਹਿੰਦੇ ਹਨ ਕਿ ਇਹ ਜੋ ਆਪ ਜੀ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਨਾਮ ਨਾਲ ਮਨਾਇਆ ਜਾਂਦਾ ਹੈ, ਤਾਂ ਭੀਮ ਰਾਓ ਅੰਬੇਦਕਰ ਭਾਰਤੀ ਸੰਵਿਧਾਨ ਦੇ ਨਿਰਮਾਤਾ ਸਨ ਜੋ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ। ਆਪ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਵੀ ਸਨ। ਕਹਿੰਦੇ ਹਨ ਕਿ ਇਸ ਦੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਮਹਾਨ ਯੁੱਧ ਪੁਰਸ਼, ਕਿਸੇ ਕੌਮ ਦਾ ਜਾਂ ਦੇਸ਼ ਨੂੰ ਸਦੀਆਂ ਬਾਅਦ ਹੀ ਪ੍ਰਾਪਤ ਹੁੰਦਾ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 100 ਸਾਲਾਂ ਜਨਮ ਦਿਨ ਤੇ ਭਾਰਤ ਨੂੰ ਭਾਰਤ ਰਤਨ ਦੀ ਉਪਾਧੀ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇਹ ਕਹਿੰਦੇ ਹਨ ਕਿ ਬਾਬਾ ਭੀਮ ਰਾਓ ਜੀ ਨੇ ਜੋ ਵੀ ਕੀਤਾ ਹੈ ਸਾਡੇ ਵਾਸਤੇ, ਦੁਨੀਆਂ ਵਾਸਤੇ, ਸਭ ਕੁਛ ਕਰਕੇ ਸਾਨੂੰ ਇਹ ਸਿਖਾ ਦਿੱਤਾ ਹੈ ਕਿ ਹੱਕ ਲਾ ਵਾਸਤੇ ਕਿਸ ਤਰ੍ਹਾਂ ਲੜਨਾ ਹੈ, ਆਪਣਾ ਹੱਕ ਅਸੀਂ ਲੈ ਸਕਦੇ ਹਾਂ। ਪੜ੍ਹਾਈ ਇਸ ਦੇ ਨਾਲ ਐਜੂਕੇਸ਼ਨ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਉਹਨਾਂ ਨੇ ਕਿੱਥੇ ਕਿੱਥੇ ਨਹੀਂ ਪੜ੍ਹੇ, ਅਮਰੀਕਾ, ਬੰਬਈ, ਇੰਡੀਆ, ਜਿੱਥੇ ਜਿੱਥੇ ਵੀ ਉਹਨਾਂ ਨੂੰ ਪੜ੍ਹਾਈ ਦਾ ਮਿਲਿਆ, ਫਿਰ ਵੀ ਲੋਕ ਉਹਨਾਂ ਨੂੰ ਅਛੂਤ ਸਮਝਦੇ ਸਨ। ਪਰ ਉਹਨਾਂ ਨੇ ਇਹ ਦੱਸ ਦਿੱਤਾ ਕਿ ਬੰਦੇ ਵਿੱਚ ਜੇ ਵਿੱਦਿਆ ਪ੍ਰਾਪਤ ਕੀਤੀ ਹੈ, ਅਛੂਤ ਜਾਤ ਪਾਤ ਤੋਂ ਉੱਚੀ ਹੋ ਕੇ ਸਭ ਪੜ੍ਹਾਈਆਂ ਕਰ ਸਕਦੇ ਹਨ। ਇਸ ਦੇ ਨਾਲ ਨਾਲ ਅੱਜ ਵੀ ਅਸੀਂ ਉਹਨਾਂ ਨੂੰ ਇਹੀ ਯਾਦ ਕਰਦੇ ਹਾਂ ਕਿ ਜੋ ਇੰਨੀ ਹਿੰਮਤ ਜਜ਼ਬਾ ਉਹਨਾਂ ਵਿੱਚ ਸੀਗਾ, ਜਿਹੜਾ ਦਿਖਾਇਆ ਉਹਨਾਂ ਨੇ ਕਿ ਉਹ ਕਰ ਸਕਦੇ ਸਨ ਪੜ੍ਹਾਈ ਦੇ ਜ਼ਰੀਏ। ਸੋ ਇਸ ਤਰ੍ਹਾਂ ਕਹਿੰਦੇ ਹਨ ਕਿ ਪੜ੍ਹਾਈ, ਜਿੱਥੇ ਹੁਣ ਅੱਜ ਐਜੂਕੇਸ਼ਨ ਦੀ ਗੱਲ ਕਰੀਏ, ਸਾਨੂੰ ਆਪਣੇ ਬੱਚਿਆਂ ਨੂੰ ਪੜ੍ਹਾਈ ਕਿੰਨੀ ਵਾਰੀ, ਆਪਣੀ ਮਾਂ ਬੋਲੀ ਨਹੀਂ ਪੜ੍ਹਾਉਂਦੇ ਤਾਂ ਹੋਰ ਕੀ ਪੜ੍ਹਨਾ ਉਹਨਾਂ ਨੇ। ਬੱਚਿਆਂ ਨੂੰ ਜ਼ੋਰ ਲਾਓ ਕਿ ਜਿਹੜੀ ਵੀ ਐਜੂਕੇਸ਼ਨ, ਕੋਈ ਵੀ ਡਿਗਰੀ ਮਿਲਦੀ ਹੈ, ਕਿੱਥੇ ਵੀ ਮਿਲਦੀ ਹੈ, ਡਾਕਟਰ ਦੀ ਐਜੂਕੇਸ਼ਨ ਜਿੱਥੇ ਵੀ ਮਿਲਦਾ ਹੈ, ਇੰਜੀਨੀਅਰ ਦੀ,
ਡੈਂਟਿਸਟ ਦੀ ਜੋ ਵੀ ਮਿਲਦੀ ਹੈ ਜ਼ਰੂਰ ਪੜ੍ਹਾਈ ਬੱਚਿਆਂ ਨੂੰ ਪੜ੍ਹਾਓ, ਕਿਉਂਕਿ ਪੜ੍ਹਾਈ ਬਗੈਰ ਗੁਜ਼ਾਰਾ ਨਹੀਂ। ਪੜ੍ਹਾਈ ਤੁਹਾਡੀ ਇੱਜ਼ਤ ਹੈ, ਪੜ੍ਹਾਈ ਤੁਹਾਡੀ ਸਾਰਾ ਕੁਛ ਮਾਣ ਹੈ, ਸੋ ਪੜ੍ਹਾਈ ਦੇ ਨਾਲ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਜੋ ਵੀ ਪੜ੍ਹਾਈ ਕਰਨੀ ਹੈ ਉੱਚ ਵਿੱਦਿਆ ਬੱਚਿਆਂ ਨੂੰ ਜ਼ਰੂਰ ਦਿਓ। ਹਾਂਜੀ ਭਾਜੀ, ਆਓ ਜੀ। ਵਾਹ ਜੀ ਵਾਹ। ਸਿੱਖਿਆ ਦੇ ਪਿਆਰੇ ਦਰਸ਼ਕੋ, ਅੱਜ ਅਸੀਂ ਸਿੱਖ ਚੈਨਲ ਤੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮਦਿਨ ਮਨਾ ਰਹੇ ਹਾਂ। ਬਚਪਨ ਦੀ ਇੱਕ ਹੋਰ ਘਟਨਾ ਬਾਰੇ ਡਾਕਟਰ ਭੀਮ ਰਾਓ ਅੰਬੇਦਕਰ ਆਪਣੀ ਕਿਤਾਬ ਵਿੱਚ ਲਿਖਦੇ ਹਨ। ਇੱਕ ਦਿਨ ਕਲਾਸ ਟੀਚਰ ਨੇ ਕਿਹਾ ਕਿ ਮੈਂ ਬਲੈਕ ਬੋਰਡ ਉੱਤੇ ਸਵਾਲ ਦਾ ਜਵਾਬ ਲਿਖ ਕੇ ਦਿਖਾਵਾਂ। ਜੋ ਹੀ ਮੈਂ ਟਾਟ ਤੋਂ ਉੱਠ ਕੇ ਬਲੈਕ ਬੋਰਡ ਉੱਤੇ ਲਿਖਣ ਵਾਸਤੇ ਵਧਿਆ ਤਾਂ ਕਲਾਸ ਵਿੱਚ ਬੇਪਨਾਹ ਰੌਲਾ ਪੈ ਗਿਆ। ਸਾਰੇ ਵਿਦਿਆਰਥੀ ਗੁੱਸੇ ਵਿੱਚ ਬਲੈਕ ਬੋਰਡ ਵੱਲ ਭੱਜੇ। ਮੈਂ ਡਰ ਗਿਆ ਕਿ ਸ਼ਾਇਦ ਮੈਨੂੰ ਮਾਰਨ ਵਾਸਤੇ ਆ ਰਹੇ ਹਨ। ਮੇਰੀ ਕੋਈ ਪੇਸ਼ ਨਾ ਗਈ ਤੇ ਮੈਂ ਕਲਾਸ ਟੀਚਰ ਦੇ ਓਹਲੇ ਜਾ ਲੁਕਿਆ। ਕੀ ਦੇਖਦਾ ਹਾਂ ਕਿ ਸਾਰੇ ਵਿਦਿਆਰਥੀ ਬਲੈਕ ਬੋਰਡ ਦੇ ਪਿੱਛੇ ਰੱਖੇ ਹੋਏ ਆਪਣੇ ਆਪਣੇ ਭੋਜਨ ਦੇ ਡੱਬੇ ਚੁੱਕ ਕੇ ਬਾਹਰ ਵੱਲ ਨੂੰ ਦੌੜ ਗਏ। ਇਸ ਘਟਨਾ ਦੀ ਚਰਚਾ ਹਰ ਗਲੀ, ਹਰ ਘਰ ਤੇ ਹਰ ਕੂਚੇ ਵਿੱਚ ਹੋਈ ਅਤੇ ਉੱਚੀਆਂ ਜਾਤਾਂ ਦੇ ਲੋਕ ਸਾਨੂੰ ਕਈ ਤਰ੍ਹਾਂ ਦੇ ਤਾਨੇ ਮਿਹਣੇ ਐਲੀਗੇਸ਼ਨਸ ਦੇਣ ਲੱਗੇ। ਖੈਰ, ਗਰਮੀਆਂ ਨਰਮੀਆਂ ਤਾਂ ਸਹਾਰਨੀਆਂ ਹੀ ਪੈਂਦੀਆਂ ਹਨ, ਰੱਬ ਇਸ ਤਰ੍ਹਾਂ ਰੱਖਣ ਵਾਲਾ ਹੈ। ਛੰਡ ਫੂਕ ਕਰਦਾ ਅੰਬੇਡਕਰ, ਕੌਮ ਜਗਾਉਂਦਾ ਕਰਦਾ ਪੁਕਾਰ, ਇਨਸਾਫ ਕਰਨ ਦੀ ਆਦਤ ਪਾਓ, ਵੈਰੀ ਸੁੱਟੋ ਜ਼ਮੀਂ ਤੇ ਮਾਰ, ਭਲਿਆਂ ਦੀ ਸੰਗਤ ਭਲਾਈ ਕਰਦੀ, ਸਾਰੇ ਕੰਮ ਦਿੰਦੀ ਸਵਾਰ, ਗਲਤ ਕੰਮਾਂ ਤੋਂ ਰੋਕੇ ਜ਼ਖਮੀ, ਕਮਜ਼ੋਰ ਉੱਤੇ ਨਾ ਕਰਨਾ ਵਾਰ। ਸੂਬੇਦਾਰ ਰਾਮ ਜੀ ਆਪਣੇ ਬੇਟੇ ਭੀਮ ਰਾਓ ਦੀ ਪੜ੍ਹਾਈ ਦਾ ਬੜਾ ਖਿਆਲ ਰੱਖਦਾ ਸੀ। ਸੂਬੇਦਾਰ ਜੀ ਨੇ ਇਸ ਮੁਸ਼ਕਲ ਦਾ ਹੱਲ ਇਹ ਕੱਢਿਆ ਕਿ ਇੱਕੋ ਇੱਕ ਬਿਸਤਰੇ ਤੇ ਸ਼ਾਮ ਤੋਂ ਲੈ ਕੇ ਰਾਤ ਦੇ 2 ਵਜੇ ਤੱਕ ਭੀਮ ਰਾਓ ਨੂੰ ਸੌਂਵਾ ਦਿੰਦਾ ਤੇ ਆਪ ਫੱਟੇ ਉੱਤੇ ਕੋਲ ਬੈਠ ਕੇ ਕਿਤਾਬਾਂ ਪੜ੍ਹ ਕੇ ਵਕਤ ਗੁਜ਼ਾਰਦਾ। ਜਦੋਂ ਰਾਤ ਦੇ 2 ਵਜਦੇ ਤਾਂ ਭੀਮ ਰਾਓ ਨੂੰ ਪੜ੍ਹਨ ਵਾਸਤੇ ਜਗਾ ਦਿੰਦਾ ਤੇ ਫਿਰ ਪਿਤਾ ਆਪ ਉਸੇ ਬਿਸਤਰ ਉੱਤੇ ਸਵੇਰ ਤੱਕ ਸੌਂਦਾ। ਵਾਈ ਵਾਹ! ਰੋਸ਼ਨੀ ਦਾ ਕੋਈ ਇੰਤਜ਼ਾਮ ਨਹੀਂ ਸੀ। ਗਲੀ ਦੀ ਮਾਮੂਲੀ ਜਿਹੀ ਟਿਮ ਟਮਾਉਂਦੀ ਬੱਤੀ ਵਿੱਚ ਭੀਮ ਰਾਓ ਸਵੇਰ ਤੱਕ ਆਪਣੀਆਂ ਸਿਲੇਬਸ ਕਿਤਾਬਾਂ ਪੜ੍ਹਦਾ ਰਹਿੰਦਾ। ਸ਼੍ਰੀ ਤੁਲਸੀ ਰਾਮਾਇਣ ਵਿੱਚ ਲਿਖਦੇ, ਵਿਦਿਆ ਕੋ ਤਬ ਲਗ ਪੜ੍ਹੋ, ਜਬ ਲਗ ਹਟ ਮੈਂ ਪ੍ਰਾਨ, ਜਹਾਂ ਧਨੀ ਪਹੁੰਚੇ ਨਹੀਂ ਤਹਾਂ ਪਹੁੰਚੇ ਵਿਦਵਾਨ। ਭੀਮ ਰਾਓ ਨੂੰ ਸਿਲੇਬਸ ਦੀਆਂ ਕਿਤਾਬਾਂ ਦੇ ਨਾਲ ਨਾਲ ਜਨਰਲ ਕਿਤਾਬਾਂ ਪੜ੍ਹਨ ਦਾ ਬੇਹੱਦ ਸ਼ੌਕ ਸੀ। ਪਰ ਮੁਸੀਬਤ ਇਹ ਸੀ ਕਿ ਕਿਤਾਬਾਂ ਮਿਲਣੀਆਂ ਅਸੰਭਵ ਸਨ, ਇੰਪੋਸੀਬਲ ਸਨ। ਇੱਕ ਵਰਣਨਯੋਗ ਗੱਲ ਹੈ ਕਿ ਭੀਮ ਰਾਓ ਤੇ ਆਨੰਦ ਰਾਓ ਦੋਵੇਂ ਭਰਾ ਸੰਸਕ੍ਰਿਤ ਭਾਸ਼ਾ ਦਾ ਵਿਸ਼ਾ ਮਜ਼ਮੂਨ ਲੈਣਾ ਚਾਹੁੰਦੇ ਸਨ। ਅਧਿਆਪਕਾਂ ਨੇ ਅਛੂਤ ਹੋਣ ਕਰਕੇ ਮਾਸੂਮ ਬੱਚਿਆਂ ਨੂੰ ਸੰਸਕ੍ਰਿਤ ਦਾ ਮਜ਼ਮੂਨ ਲੈਣ ਦੀ ਇਜਾਜ਼ਤ ਨਹੀਂ ਦਿੱਤੀ। ਤੁਸੀਂ ਆਪ ਹੀ ਦੱਸੋ ਕਿ ਅੱਕਾਂ ਦੇ ਬੂਟਿਆਂ ਤੋਂ ਅੰਬਾਂ ਦੀ ਆਸ ਕਿਵੇਂ ਕੀਤੀ ਜਾ ਸਕਦੀ? ਇਹੋ ਜਿਹੇ ਮਾਨਸਿਕ ਜ਼ਖਮ ਦਿਲ ਦਾ ਨਸੂਰ ਬਣ ਜਾਂਦੇ ਹਨ। ਸਿਆਣਾ ਠੀਕ ਕਿਹਾ ਕਿ ਅੱਗ ਦਾ ਸੇਕ ਉਦੋਂ ਪਤਾ ਲੱਗਦਾ ਹੈ ਜਦੋਂ ਆਪਣੇ ਤਨ ਨੂੰ ਲੱਗ। ਅਖੀਰ ਮਜਬੂਰੀ ਵਿੱਚ ਦੋਹਾਂ ਭਰਾਵਾਂ ਨੂੰ ਫਾਰਸੀ ਦਾ ਸਬਜੈਕਟ ਲੈਣਾ ਪਿਆ। ਸੰਨ 1908 ਵਿੱਚ ਜਦੋਂ ਭੀਮ ਰਾਓ ਅੰਬੇਡਕਰ ਨੂੰ ਬੰਬਈ ਯੂਨੀਵਰਸਿਟੀ ਤੋਂ ਮੈਟ੍ਰਿਕ ਦਾ ਇਮਤਿਹਾਨ ਪਾਸ ਕੀਤਾ ਤਾਂ ਫਾਰਸੀ ਮਜ਼ਮੂਨ ਵਿੱਚ ਸਭ ਤੋਂ ਜ਼ਿਆਦਾ ਨੰਬਰ ਪ੍ਰਾਪਤ
ਕੀਤੇ। ਮਾਸਟਰ ਸੈਡ, ਮੇਕ ਯੂਰ ਲਾਈਫ ਟਾਰਗੇਟ ਐਂਡ ਸਟਾਰਟ ਯੂਰ ਮਿਸ਼ਨ। ਉਹਨਾਂ ਦਿਨਾਂ ਵਿੱਚ ਅਛੂਤ ਜਾਤੀ ਦੇ ਬੱਚੇ ਦਾ ਮੈਟ੍ਰਿਕ ਪਾਸ ਕਰਨਾ ਬੜੀ ਅਨੋਖੀ ਤੇ ਅਣਹੋਣੀ ਗੱਲ ਸੀ। ਇੱਕ ਹੋਰ ਦਰਦਨਾਕ ਵਾਕਿਆ, ਭੀਮ ਰਾਓ ਅੰਬੇ ਲਿਖਦੇ ਹਨ, ਬਚਪਨ ਵਿੱਚ ਸਖ਼ਤ ਪਿਆਸ ਲੱਗੀ ਅਤੇ ਪਿਆਸ ਲੱਗੀ ਹੋਣ ਕਰਕੇ ਇੱਕ ਵਾਰ ਸਕੂਲ ਵਿੱਚ ਮੈਂ ਉਸ ਘੜੇ ਵਿੱਚੋਂ ਪਾਣੀ ਪੀ ਲਿਆ ਜੋ ਬ੍ਰਾਹਮਣਾਂ ਅਤੇ ਸਵਰਨ ਜਾਤੀ ਦੇ ਬੱਚਿਆਂ ਦੇ ਪਾਣੀ ਪੀਣ ਦੀ ਥਾਂ 'ਤੇ ਪਿਆ ਸੀ, ਜਿਹਨੂੰ ਦੇਖ ਕੇ ਟੀਚਰ ਅਤੇ ਵਿਦਿਆਰਥੀ ਸਖ਼ਤ ਗੁੱਸੇ ਵਿੱਚ ਸਨ। ਸਭ ਨੇ ਕਟਾਰ ਵਰਗੀ ਤਿੱਖੀ ਜ਼ੁਬਾਨ ਨਾਲ ਬੁਰਾ ਬੋਲਿਆ। ਕਹਿਰ ਦੀ ਨਜ਼ਰ ਨਾਲ ਦੇਖਦਿਆਂ ਮੇਰੇ 'ਤੇ ਸਾਰਿਆਂ ਵੱਲੋਂ ਅਣਗਿਣਤ ਵਾਰ ਹੋਏ। ਇਸ ਮਾਮੂਲੀ ਜਿਹੀ ਗਲਤੀ ਦੇ ਬਦਲੇ ਉਹਨਾਂ ਲੋਕਾਂ ਨੇ ਰਲ ਕੇ ਮੈਨੂੰ ਇੰਨੀ ਬੁਰੀ ਤਰ੍ਹਾਂ ਰੜੇ ਰੱਖ ਕੇ ਮਾਰਿਆ ਕਿ ਮੇਰੇ ਹੱਡ ਗੋਡੇ ਚੂਰ ਕਰ ਦਿੱਤੇ। ਇਸ ਵਾਕਿਆ ਨੂੰ ਮੈਂ ਸਾਰੀ ਜ਼ਿੰਦਗੀ ਨਹੀਂ ਭੁਲਾ ਸਕਿਆ। ਐਸ ਪੀਪਲ ਸੇ, ਯੂ ਕੈਨ ਸੀ ਦ ਹੈਲ ਐਂਡ ਪੈਰਾਡਾਈਸ ਇਨ ਦਾ ਸੇਮ ਵਰਲਡ। ਭੀਮ ਰਾਓ ਅੰਬੇਡਕਰ ਆਪਣੇ ਭੋਲੇ ਬਚਪਨ ਬਾਰੇ ਇੱਕ ਹੋਰ ਹਿਰਦੇ ਵੇਦਕ ਘਟਨਾ ਲਿਖਦੇ ਹਨ। ਇੱਕ ਵਾਰ ਦੀ ਗੱਲ ਹੈ, ਜ਼ੋਰਦਾਰ ਮੀਂਹ ਪੈ ਰਿਹਾ ਸੀ, ਮੇਰੇ ਕੋਲ ਛਤਰੀ ਤਾਂ ਕੀ ਬੋਰੀ ਵੀ ਨਹੀਂ ਸੀ ਕਿ ਸਿਰ ਢੱਕ ਕੇ ਸਕੂਲ ਜਾ ਸਕਦਾ। ਇੱਕ ਪੜਾਕੂ ਸਾਥੀ ਨੇ ਮਜ਼ਾਕ ਨਾਲ ਕਿਹਾ, ਭੀਮ ਦੇਖਦੇ ਹਾਂ ਕਿ ਤੂੰ ਸਕੂਲ ਕਿਵੇਂ ਜਾਂਦਾ। ਮੈਂ ਚੁੱਪ ਰਿਹਾ ਕਿ ਚਲੋ ਸਾਡਾ ਕਿਹੜਾ ਜ਼ੋਰ ਹੈ, ਅਤੇ ਮੈਂ ਕਮਰ ਕੱਸ ਕੇ ਮੂਸਲਾਧਾਰ ਮੀਂਹ ਦੀ ਰਤਾ ਵੀ ਪ੍ਰਵਾਹ ਨਾ ਕਰਦੇ ਹੋਏ ਸ਼ੂਟ ਵੱਟ ਕੇ ਪਾਣੀ ਨਾਲ ਲੁੱਚੜਦੇ ਕੱਪੜਿਆਂ ਨਾਲ ਸਕੂਲ ਪਹੁੰਚਿਆ। ਧੋਤੀ ਭਿੱਜੀ ਹੋਣ ਕਰਕੇ ਸਰੀਰ ਨਾਲ ਚਿਪਕੀ ਹੋਈ ਸੀ ਅਤੇ ਮੈਂ ਥਰ ਥਰ ਕੰਬ ਰਿਹਾ ਸੀ। ਸਕੂਲ ਮਾਸਟਰ ਜੀ ਨੂੰ ਮੇਰੀ ਮਾਸੂਮੀਅਤ, ਬੇਬਸੀ ਅਤੇ ਮਜਬੂਰੀ ਦੀ ਹਾਲਤ 'ਤੇ ਸ਼ਾਇਦ ਤਰਸ ਆ ਗਿਆ ਸੀ। ਉਹਨੇ ਜੋ ਵੀ ਹੋ ਸਕਿਆ ਪੂਰੀ ਮਦਦ ਕੀਤੀ ਅਤੇ ਮੈਨੂੰ ਆਪਣੀ ਗਰੀਬੀ 'ਤੇ ਵਾਰ ਵਾਰ ਰੋਣਾ ਆ ਰਿਹਾ ਸੀ। ਮੇਰੇ ਦਿਲ ਦਿਮਾਗ 'ਤੇ ਅਜੀਬ ਜਿਹਾ ਬੋਝ ਸੀ ਅਤੇ ਮਨ ਹੀ ਮਨ ਸੋਚਦਾ ਸੀ, ਕਾਸ਼ ਮੇਰੇ ਕੋਲ ਹੋਰ ਵਿਦਿਆਰਥੀਆਂ ਵਾਂਗ ਛਤਰੀ ਹੁੰਦੀ ਤੇ ਮੈਂ ਵੀ ਮਾਰੂ ਠੰਡ ਤੋਂ ਬਚ ਸਕਦਾ। ਬ੍ਰੈਡਫੋਰਡ ਵਿੱਚ, ਇੰਗਲੈਂਡ ਵਿੱਚ ਵਿਦਿਆ ਅਤੇ ਵਿਦਿਆਵਾਨਾਂ ਦੇ ਕਦਰਦਾਨ ਸਾਡੇ ਪਰਮ ਮਿੱਤਰ ਸ਼੍ਰੀ ਅਸ਼ਵਨੀ ਕੁਮਾਰ ਕਲੇਰ ਜੀ ਨੇ ਮੋਬਾਈਲ ਫੋਨ 'ਤੇ ਇੱਕ ਮਿੰਨੀ ਵੀਡੀਓ ਭੇਜੀ ਹੈ, ਜਿਸ 'ਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪੜ੍ਹਾਈ ਬਾਰੇ ਵਿਸਥਾਰ ਨਾਲ ਦੱਸਿਆ ਗਿਆ ਹੈ। ਇਸ ਸਕਾਲਰ ਸੇਸ, ਇਫ ਦਾ ਪਾਥ ਇਸ ਡਾਰਕ ਦੈਨ ਵਨ ਸ਼ੁੱਡ ਟੇਕ ਏ ਕੈਂਡਲ ਵਿਦ ਦੈਮ। ਆਖਰੀ ਲਾਈਨਾਂ, ਇਹ ਵੀਡੀਓ ਕਲਿੱਪ ਬੇਹੱਦ ਜਾਣਕਾਰੀ ਭਰਪੂਰ ਹੈ ਜੋ ਸਿੱਖ ਚੈਨਲ ਦੇ ਦਰਸ਼ਕਾਂ ਨਾਲ ਸਾਂਝੀ ਕਰਦਾ। ਜਿਵੇਂ ਭੀਮ ਰਾਓ ਪਹਿਲਾ ਭਾਰਤੀ ਵਿਦਿਆਰਥੀ ਸੀ ਜਿਸਨੇ ਵਿਦੇਸ਼ ਵਿੱਚ ਪੜ੍ਹਾਈ ਕਰਕੇ ਡਾਕਟਰੇਟ ਦੀ ਡਿਗਰੀ ਪ੍ਰਾਪਤ ਕੀਤੀ। ਕੋਲੰਬੀਆ ਯੂਨੀਵਰਸਿਟੀ ਦੀ 3 ਸਾਲ ਦੀ ਪੜ੍ਹਾਈ ਦੌਰਾਨ ਭੀਮ ਰਾਓ ਨੇ ਇਕਨੋਮਿਕਸ, ਅਰਥ ਸ਼ਾਸਤਰ ਵਿੱਚ 29, ਹਿਸਟਰੀ ਯਾਨੀ ਇਤਿਹਾਸ ਵਿੱਚ 11, ਸੋਸ਼ੀਓਲੋਜੀ ਯਾਨੀ ਸਮਾਜ ਸ਼ਾਸਤਰ ਵਿੱਚ 6, ਫਿਲੋਸਫੀ ਯਾਨੀ ਫਲਸਫਾ ਵਿੱਚ 5, ਐਂਥਰੋਪੋਲੋਜੀ ਯਾਨੀ ਮਾਨਵ ਵਿਗਿਆਨ ਵਿੱਚ 4, ਪੋਲੀਟਿਕਸ ਯਾਨੀ ਰਾਜਨੀਤੀ ਵਿੱਚ 3, ਫ੍ਰੈਂਚ ਵਿੱਚ 1 ਅਤੇ ਜਰਮਨੀ ਵਿੱਚ 1 ਵਿਸ਼ੇ ਪੜ੍ਹੇ। ਸੱਚਮੁੱਚ ਭੀਮ ਰਾਓ ਦੇ ਸਾਰੀ ਜ਼ਿੰਦਗੀ ਆਖਰਾਂ ਦੀ ਦ੍ਰਿੜਤਾ, ਅਸੂਲਾਂ ਪ੍ਰਤੀ ਵਫ਼ਾਦਾਰੀ, ਬਾ ਕਮਾਲ ਹੌਸਲਾ, ਸ਼ੇਰਾਂ ਵਰਗੀ ਦਲੇਰੀ ਅਤੇ ਚਕੋਰ ਜਿਹੀ ਲਗਨ ਦਾ ਪੱਲਾ ਕਿਸੇ ਪਲ ਵੀ ਨਾ ਛੱਡਿਆ।
ਤੁਸੀਂ ਦੇਖੋ ਕਿ ਕਿਵੇਂ ਉਹ ਕਾਮਯਾਬੀ ਨਾਲ ਮੰਜ਼ਲ ਉੱਤੇ ਪਹੁੰਚਿਆ ਤੇ ਲੋਕਾਂ ਦੇ ਦਿਲਾਂ ਵਿੱਚ ਉਤਰਿਆ। ਸ਼ਾਇਰ ਦਾ ਕਥਨ ਹੈ, ਉਤਰਨੇ ਮੇਂ ਫਰਕ ਹੈ ਬਸ ਇਤਨਾ, ਉਤਰਨੇ ਮੇਂ ਫਰਕ ਹੈ ਬਸ ਇਤਨਾ, ਕੋਈ ਦਿਲ ਮੇਂ ਉਤਰ ਜਾਤਾ ਹੈ, ਕੋਈ ਦਿਲ ਸੇ ਉਤਰ ਜਾਤਾ। ਸਮਾਂ ਸਮਾਪਤ ਹੈ ਜੀ, ਘੜੀ ਨੇ ਇਸ਼ਾਰਾ ਕੀਤਾ ਕਿ ਆਖਰੀ 30 ਸੈਕਿੰਡਸ ਆਗਿਆ ਲੈ ਲਈਏ। ਧੰਨਵਾਦ ਸਿੱਖ ਚੈਨਲ ਦੇ ਸਾਰੇ ਦਰਸ਼ਕਾਂ ਦਾ, ਸੁਰਿੰਦਰ ਭੈਣ ਜੀ ਦਾ, ਟੈਕਨੀਕਲ ਟੀਮ ਦੇ ਸੱਜਣਾਂ ਮਿੱਤਰਾਂ ਦੋਸਤਾਂ ਭੈਣਾਂ ਭਰਾਵਾਂ ਦਾ। ਕੋਈ ਵੀ ਗਲਤੀ ਚੂਕ ਹੋਵੇ ਤਾਂ ਉਹਦੇ ਵਾਸਤੇ ਹੱਥ ਜੋੜ ਕੇ ਮਾਫ਼ੀ ਮੰਗਦੇ ਹਾਂ। ਤੁਸੀਂ ਯੂਟਿਊਬ 'ਤੇ ਆਪਣਾ ਵਰਿੰਦਰ ਸਿੰਘ ਜ਼ਖਮੀ 'ਤੇ ਆਪਣਾ ਮੈਸੇਜ ਛੱਡ ਸਕਦੇ ਹੋ। ਲੰਬੀ ਚੌੜੀ ਗੱਲ ਕਰਨੀ ਹੋਵੇ ਤਾਂ ਈਮੇਲ ਕਰੋ varinder_singh_7@hotmail.co.uk। ਹੋਪਫੁਲੀ ਮਿਲਦੇ ਹਾਂ ਨੈਕਸਟ ਵੀਕ। ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।